वाहिगुरु जी सिमरत वेद पुराण सिमरत वेद पुराण पकारन पोथियां नाम बिना सब कूड़ गाली होसियां नाम निदान अपार भगता मन वसै जन्म मरण मोह दुख साधु संग नसे फरीदा गली सो सज्जन भी फरीदा फरीदा गली सो सज्जन भी एक टुडेंदी ना लहा तुखां जो मलिया कारण तेना मां पिरी पी गल्ला होसिया एक तेरे नाम तो बिना ने गल्ला होसिया नाम तो बिना ने गल्ला नाम तो बिना ने गल्ला होसियां नाम तो बिना ने गल्ला नाम तो बिना नाम तो बिना नाम तो बिना नाम तो बिना तेरे नाम तो बिना इक तेरे नाम तो बिना खुशियां इक तेरे नाम तो बिना ने गल्ला खुशियां नाम तो बिना ने गल्ला Yeah.
नाम तो बिना ने गल्ला खुशियां नाम तो बिना ने सतगुर पातशाह जियां दी महान महान कृपा रहमत दे नाल आप समूह संतां नूं सतगुर पातशाह जियां दे पावन पवित्र दर्शन ते गुरु पातशाह जियां दी बख्शी हुई सतसंगत दा समां प्राप्त होया है। इस समय तो अध्यात्मक आनंद प्राप्त करदिया होया उस रूहानियत की दुनिया का सफर प्रारंभ हुंदा है। यह घड़ी है जिसनों लिखिया कि सफल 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 पई यात्रा। बहुत यात्रा बहुत दुनिया च सारा दिन फिरदे हो लेकिन जिस वेले सतगुर पातशाह जियां दे चरणां नूं ताडे कदम तुरदे ने गुरु पातशाह कहिंदे ये तेरा तुरना सफल हो गया है। आवन जान मिले साधा आने जाने तेरे प्यारियां दा मेल होए सानू उस रस्ते दे उते तोरो। उना नाल मिल के करना की है नाम जपना है। की है नाम जपना है। नाम तो बिना ता कोई पार लग्या नहीं अज तक ते ना ही लग सकता है। महापुरख की संगत विच भी नाम ही जपाया जाता है। जिस तरह पढ़ते हो कबीर सेवा को दोए पले एक संत एक आराम, आराम जो दाता मुक्त को संत जपावे नाम। संत है ते नाम जपावे होर की करना उसने। आओ बेनती करिए उस नाम दे वास्ते। मूल दे विच शब्द पढ़िया गया अलंकार दे विच नाम तो बिना किसे नो प्रवान नहीं कीता गया। इसे नाम दा जितना अलथा कह दिए सिमरतियां ने भी कीता बेदा ने भी कीता पुराना ने भी कीता कतेबा ने भी कीता पनेष्टा ने भी कीता बहुत ग्रंथ ने। पंक्ति हुंदी है उहदे विच भावे एक अखर ही आ जाए वह सतगुरु पातशाह जी ने राग दे दायरे दे विच रख के उचारण कीती हुंदी है। उस तो वध अखर उहदे विच लिखिया नहीं जा सकता है लेकिन उहदे नाल सारा कुछ ही आ जाता। जिदा शब्द पढ़िया कि सिमरत वेद पुराण सताई सिमरतियां ने चार ही वेद ने और 18 पुराण ने। इन्हां दा जितना मूल सिद्धांत कह लवो उन्हां दे विच्चों जो पकार उठदी है जो बचन उठदा है जो उठ उठ के रिड़क रिड़क के बाहर आउंदा है क्योंकि रिड़कण तो बाद ही तां मक्खण आउंदा है। सिमरत वेद पुराण पकारन पोथियां ते बाकी भी जितने धार्मिक ग्रंथ ने
एक मोहर लाई सारिया ने कि नाम बिना कूड़ गाली होशियां। जितनिया मर्जी सारा दिन गल्लां करो, पातशाह कहिंदे सारियां गल्लां होशियां ने, थोथियां ने, फिक्कियां ने, बेरसियां ने, कोई रस नहीं इहनां च। जिस नूं असीं मोटे शब्दां दे विच मुरदा कह दिंदे आ, मुरदा गल्लां ने जिन्हां च जान नहीं है। जिस गल विच जान ना होवे उसनों की कहोगे तुसी? मुरदा ही शब्द कहोगे ना। बाणी च भी ऐसा ही लिखिया है कि ये गल्लां मुरदा गल्लां ने जिहड़ियां असीं करदे आ। ते मुरदियां नूं बहुता याद नहीं करीदा हुंदा, जिउंदियां नूं याद करो। जान है तां केवल गुरु नानक दे शब्दां विच है। इतनी क जान है इन्हां शब्दां च, इन्हां बोलां च, इन्हां गल्लां दे विच कि जिहड़ी पढ़ दियो के जोगा जगंतर खाही खाहे। इन्हां नूं अचपन जुगा सेवक है भरपूर, जुग जुग वाह गुरु तेरा सब सदका। निरंकार प्रभ सदा सलाम को कह न सके तू कद का। इन्हां दे विच कितनी क जान है कि इत्थे भी उस तरह ही ने बचन, ते अगे परलोक च भी इस तरह ही खड़े ने। जींदा वचन इन्हां नूं कहा जांदा जीवत। और जिन्हां ने इन्हां गल्लां नूं दृढ़ कीता उन्हां नूं भी जीवत आख्या गया। की है? जिन्हां ने इन्हां गल्लां नूं दृढ़ कीता ना, बाणी च लिखिया कि जीवत पेखे जिनी हर हर त्याया। वह ज्यौंदे देखे ने, शरीर करके तां वह दुनिया तो चले गए, ये तां ओला पैंदा ही रहा। पर जिस नाल वो जपदे सन मन करके, सूखम शरीर अज भी उस तरह आवाजा दिंदा है। अगर बीज हैगा है, की है? बीज हैगा है, तो दरख्त जदों मुड़ के मर्जी दिखाई दे सकता है। अगर बीज गुरु नानक दे घर विच पिया है ते फिर बूटा भी मुड़ के गुरु नानक दे घर विच ही लगेगा। अगर तुहाडा मन माड़ियां गल्लां दे विच पिया है ते बीज धर्मराज दे विच कोले चले आ गया, तो बूटा भी 84 लाख च किते ना किते लग्या होगा। चाहे वह नाली दे कीड़े च लग्या होवे, ठीक है ना जी, चाहे किसी पंछी दे रूप च लग्या होवे, चाहे वह उत्पुज खाणी च किसी ब्रिस दे रूप विच होवे। बीज जिहड़ा है भई तां आख्या कल्लू आयो रे एक नाम बोबो। बीज का दा है, नाम दा है। पातशाह जी ने सिमरतियां दा, वेदां दा, पुराणां दा, नहीं महापुरखां दी भी ऐसी आवाज आई है। सिमरत भई वेद पुराण विचारे, उन्हां दी विचार कीती। सिमरत वेद पुराण विचारे, उन्हां दी विचार उन्हां नूं रिड़क के विचार की है मदाणी चलाउणे। सिमरत वेद पुराण विचारे महापुरखन इयों कहिया, बिन हर भजन नाही निस्तारा, सुख न किन्हू लहिया। भजन तो बिना नहीं गल बने। सिमरत वेद पुराण पकारन पोथियां, पकारन रौला तो नहीं पाउणा साडे कोले है। जिस वेले भी तुसी श्री गुरु ग्रंथ साहिब नूं प्रकाश करोंगे, सिख माइक है उहदे विचों, उस वेले ये पकार उठोगी कि नाम जपो। की है? कि साथ साथ सिमरो गोबिंद, आवाज उठोगी, यही पकार है। ता पातशाह सानू समझा रहे ने कि नाम तो बिना झूठ है गल्ला।
लेकिन साडे कोल की है, साडे कोले की है। पाशा मैं गुण, मेरे विच गुण है, गुण पर माड़ा है। गुण की है? माड़ा है। मैं गुण नहीं, गल्ला कै सिर पार। मेरे च इको ही गुण है कि मैं अपने सिर ते, अपने दिमाग ते एक केवल ते केवल संसार दियां गल्लां दा ही बोझ चक्या, होर मेरे कोले कख नहीं है। ये हुई है, ओदियां कर लईयां, ओदियां कर लईयां, ठीक है ना जी। ओदियां किसे नूं सुना दित्तियां, किसे दियां ओह तों सुन लईयां। कहिंदे कुछ नहीं इहदे कोले, सिर्फ एक गल्लां दी पोटरी चुकी है। ते जिथे भी जिदा वह बेचण वाले पिंडां च आउंदे आ, जिहदे दरवाजे अगे जांदे आ, उत्थे उह बेचारे अपना रख लैंदे आ पई, ते उह दिखा दिंदे आ जो किसे कोले उहने दिखाई जाणा। इसे तरह कोई बंगाली तुरिया फिरदा, उह जिथे बहिंदा आ उत्थे छप कढ के दिखाउणा शुरू कर दिंदा है। जो कुछ भी कपड़े वाला है वह कंढ पिछे खोलदा है ते दिखाई जांदा है, तुहाडे अगे ढेर लाई जांदा है। लेकिन पातशाह कहिंदे आ जी तू की लई फिरदा है। मैं गुण गल्लां के सिर भार, भार हुंदा कि किसे चीज़ नूं बन लैना ते उस नूं एक भार बना लैना। ते कहिंदे मैं देखिया कि मेरे कोले एक गल्लां दा बोझ है चक्या होया, और मैं जिथे भी रिश्तेदारां च जावां, किते जावां, मैं उत्थे इह पंड खोल के ते कपड़िया वांगू दिखाउणी शुरू कर दिंदा है। ते अगले दे कोलों भी असीं यही चाहुंदे आ कि सानू यही दिखाए। खुदा दी गल किसे नूं चंगी लगती है? किसे नूं नहीं चंगी लगती भाए, मन च ही नहीं है कि सुनीए नहीं। लेकिन पातशाह जी ने गल्लां दे विचों जिहड़ी गल शिरे लाई है वह खुदा दी गल ही लाई है। मैं गुण गल्लां के सिर भार, गल्ली गल्लां सिरजनहार। गल्ली गल्लां, गल्लां दे विचों कहिंदे जे कोई श्रेष्ठ गल है ते जिहड़ा बोल सिरजनहार दा होवे ओही गल सिरे दी है। जिहड़ी गल सिरजनहार करदा है ना ओह गल है सिरे, साडी गल कोई सिरे नहीं। मैं गुण गल्लां के सिर भार, पर कहिंदे गल्ली गल्लां, जे तू गल्लां चो श्रेष्ठ गल सुननी है ते करनी है ते कहिंदे फिर उस सिरजनहार मालक दी गल सुनिया कर ते सिरजनहार मालक दी गल करिया कर, उहदी गल करिया कर। अगर पातशाह कहिंदे उस नूं छड के, है ना जी, ते फिर तू बाकी काम करदा ते सारे काम नखेद ने तेरे, कोई चंगा नहीं। खाना पीना हसना बाद कहिंदे दुनिया दियां गल्लां करदा, दंद कढदा खाई जाना है, पी जाना है, तुरिया फिरदा है, बाद नाम कहिंदे सब कुछ व्यर्थ है जो तू करदा पिया है। खाना पीना देखो करने फिर भी आप अपनी मर्जी है, मैं ये भी बेनती कर दवा, लेकिन गुरु का उपदेश देना तो साडा धर्म है, तो देना भी पातशाह कृपा करन के जिस तरह हूब हूब दिता जाए, ये उन्हां दी मेहर है। खाना पीना हसना बाद जब लग रिदे ना आवै याद, जिन्ना चिर ओहदे शब्द ते ओहदी कोई गल तेरे हिरदे च याद नहीं आउंदी ते कहिंदे तेरा सारा कुछ कीता व्यर्थ है। की है? तेरा सारा कुछ कीता व्यर्थ है। पातशाह जी तो इस तरह ही कह रहे ने, जिसनूं तुसीं बड़ा सौखा शब्द पढ़ दिओ कि हक पराया नानका, हक पराया नानका नहीं, उस सूअर उस गाय
गुर पीर हम ता भरे जा मुरदार ना खाए, गली पिस्त ना जाइए। जे आखे पिस्त कहिंदे जिदा स्वर्ग नूं कहदे उहनां दे पिस्त कह दिंदे ने, ते नरक नूं उह दोजक कह दिंदे ने। ठीक है, साडे सुरग नरक कह दिंदे ने, उह पिस्त ते दोजक कह दिंदे ने। कहिंदे जिन्नियां मर्जी गल्लां, जिन्नियां मर्जी सियाणपां कुट लै अगर नाम नहीं जपता ते। हुण इत्थे भी इही आख्या, इन्हां गल्लां नूं भी मरदार आख्या गया है। झूठियां गल्लां करेगा, ठीक है ना, की है झूठियां चुगली निंदिया करेगा। पातशाह कहिंदे कूड़ बोल मरदार खाए, कहिंदे झूठ नहीं बोल रहा, कहिंदे मुरदे खा रहा है। बोलो गल केड़ी करनी केड़ी नहीं करनी, ये ताड़े ते निर्भर है, लेकिन बाणी तो दस रही है ना। क्योंकि अपना सारा दिन काम की है, गल्लां बातां मारनियां। चलो अज सतगुर पातशाह गल्लां दे उत्ते ही थोड़ा जिहा चलिया, जिन्ना कु टाइम चलूगा, फिर जिद्दर नूं होर चलो उधर चला लवांगे। पातशाह की कह कूड़ बोल मरदार खाए। अगर इत्थे भी बैठे हैं असीं, ठीक है, पर महाराज की ताबिया तक भी बैठे हैं, ठीक है, जिथे भी सत्संग हुंदा बैठे हैं, तुसी भी सारे बैठे हो। अगर पातशाह कहिंदे ने कि इत्थों जो कुछ सतगुर कह रहे ने छकण वास्ते, उस भोजन नूं छड के ते तू जा के बाहर झूठ बोल रहे हैं, तो इहदा मतलब चोरी तू मांस खा रहा है। कूड़ बोल मरदार खाए, अवरी नूं समझावण जाए ते दूजिआं नूं समझाउण जा रहा है। दूजिआं नूं की है कि बच जाओ बच जाओ, ते आपूं झूठ बोलदा है, फरेब करदा है, फिर किदां गल बणूगी। कूड़ बोल मरदार खाए, अवरी नूं समझावण जाए। पहले आप सच सीखो की है कि मैं सच बोलना है। कुछ नहीं होंदा जी, जिंदगी तो जानी है, वह भी तो गए ही ने सच दे उत्ते खड़ के, जिन्हां दे बच्चे भी इन्होंने टोटे कर दते गए, पर सच ते रहे ना खड़े। नहीं उन्हां नूं ते बहुत कुछ झूठा पदार्थ ढेरी ला रहे सन, बाबे साहिबजादिआं नूं भी लाया, लेकिन सच ते खड़े रहे ना। झूठा तो सच का ही लैके गए ने, झूठ नहीं बोलना। बोलीए सच धर्म, झूठ ना बोलीए, झूठियां गल्लां ना बोलो। जो गुर दसे बाट मरीदा जोलीए, जो सतगुर पातशाह रस्ता दिखाउंदे ने कि बाणी पढ़ो, सिमरन करो, गुरु नानक दियां गल्लां करो, है ना जी, इस रस्ते दे उत्ते अपने सुवासा नूं तोरो। जिद्दां इन बिन कहिंदे ने उदां उदां तुरना आपां सिखीए, ठीक है ना जी। इस करके पातशाह जीआं ने ये गल समझाउणी कीती है कि झूठ की है, मुरदा। दुनिया दीआं गल्लां की ने, मुरदा। इन्हां च कोई जान है? अज तक दुनिया दी गल्लां ने किसे दे अंदर खेड़ा प्रगट कीता होवे, किसे दे अंदर आनंद प्रगट कीता होवे, किसे दे अंदर नाम दा रस दुनिया दीआं गल्लां ने भरिया होवे, दसो बोलो। नहीं है, इहदा मतलब गल्लां फिक्कियां ने, थोथियां ने, झूठियां ने, मुरदा गल्लां ने। हुण पातशाह जी समझा रहे ने कि इह गल्लां करनियां कि हक पराया नानका उस सूअर उस, इह साडा गुरमुखां दा हक नहीं है। मनमुख करदे उहनां नूं सोझी नहीं है, सानू सोझी है, असीं ते गुरु दीआं गल्लां करिए ना। ਉਹ ਦੁਨੀਆਂ ਦੀਆਂ ਕਰਨ ਤੋਂ ਤਾਂ ਟਲਦੇ ਹੀ ਨਹੀਂ ਹੈ,
ਤੇ ਕਿਸੇ ਦੀ ਮਾੜੀ ਚੰਗੀ ਕਰਨ ਤੋਂ ਨਹੀਂ ਟਲਦੇ। ਤੇ ਗੁਰਮੁਖੋ ਆਪਾਂ ਕੱਲੀ ਡਿੱਗੀ ਜਾਂਦੇ ਜੇ ਆਪਣੇ ਗੁਰੂ ਦੀਆਂ ਅਸੀਂ ਕਿਉਂ ਟਲੀਏ ਜੇ ਉਹ ਨਹੀਂ ਟਲਦੇ। ਤਾਂ ਜਿੱਥੇ ਉਹ ਦੁਨੀਆਂ ਦਾ ਰੌਲਾ ਪਾ ਰਹੇ ਤੇ ਤੁਸੀਂ ਵੀ ਰੱਜ ਕੇ ਉੱਥੇ ਰੱਬ ਦਾ ਰੌਲਾ ਪਾਓ। ਲੇਕਿਨ ਅਸੀਂ ਕੀ ਕਰਦੇ ਹਾਂ, ਅਸੀਂ ਵੀ ਰੱਬ ਦੀਆਂ ਨੂੰ ਛੱਡ ਕੇ ਤੇ ਉਹਨਾਂ ਵਿੱਚ ਰਲ ਕੇ ਤੇ ਦੁਨੀਆਂ ਦੀਆਂ ਕਰਨ ਲੱਗ ਪੈਂਦੇ ਹਾਂ। ਅਸੀਂ ਹਾਰੀ ਜਾਂਦੇ ਹਾਂ, ਉਹ ਜਿੱਤੀ ਜਾਂਦੇ ਨੇ। ਸਾਡਾ ਸੁਭਾਅ ਨਹੀਂ ਬਣਿਆ, ਉਹਨਾਂ ਦਾ ਸੁਭਾਅ ਪਰਪੱਕ ਹੈ ਵੀ ਕਰਨੀਆਂ ਹੀ ਕਰਨੀਆਂ ਹੈ। ਲੇਕਿਨ ਸਾਡਾ ਇੰਨਾ ਪਰਪੱਕ ਨਹੀਂ ਹੋਇਆ ਕਿ ਅਸੀਂ ਵੀ ਕਰਨੀਆਂ ਹੀ ਕਰਨੀਆਂ ਹੈ। ਆਓ ਪਾਤਸ਼ਾਹ ਕਹਿ ਰਹੇ ਨੇ ਕਿ ਹੱਕ ਪਰਾਇਆ ਨਾਨਕ ਉਸ ਸੂਅਰ ਉਸ ਗਾਏ, ਗੁਰ ਪੀਰ ਹਮ ਤਾਂ ਭਰੇ ਜਾਂ ਮਰਦਾਰ ਨਾ ਖਾਏ। ਪਰਾਈਆਂ ਗੱਲਾਂ ਮੁਰਦਾ ਖਾਣਾ। ਗੁਰੂ ਕਹਿੰਦਾ ਮੈਂ ਤੇਰੀ ਹਮ ਹੀ ਨਹੀਂ ਭਰਨੀ, ਤੂੰ ਮੇਰੀਆਂ ਨਹੀਂ ਸੀ ਕਰਦਾ। ਫਿਰ ਜਿਹਦੀਆਂ ਕਰਦਾ ਸੀ, ਜਿੱਥੇ ਉਹ ਕਰਨ ਵਾਲੇ ਜਾਂਦੇ ਨੇ ਤੂੰ ਵੀ ਉੱਥੇ ਚੱਲ। ਰੜਾਵੇ ਬਲਲਾਵੇ ਨਿੰਦਕ ਪਾਰ ਬ੍ਰਹਮ ਪਰਮੇਸ਼ਰ ਵਿਸਰੇ ਆਪਣਾ ਕੀਤਾ ਪਾਵੇ। ਨਿੰਦਕ ਜੇ ਕੋ ਉਸਕਾ ਸੰਗੀ ਹੋਵੇ ਨਾਲੇ ਲਏ ਸੁਧਾਵੇ। ਕਹਿੰਦੇ ਜਿਹਨਾਂ ਦੀ ਫਿਰ ਸੰਗਤ ਕੀਤੀ ਹੈ, ਕਹਿੰਦੇ ਫਿਰ ਤੂੰ ਉਹਨਾਂ ਦੇ ਆਲ ਲਈ ਚੱਲ। ਇਸ ਕਰਕੇ ਮੁੱਖ ਦੇ ਵਿੱਚੋਂ ਬੋਲ ਵੀ ਕੱਢਣਾ ਹੈ। ਸਿਆਣੇ ਆ ਪੁਰਾਣੇ ਕਹਿੰਦੇ ਹੁੰਦੇ ਸੀ ਵੀ ਪਹਿਲੇ ਤੋਲੋ ਤੇ ਫਿਰ ਬੋਲੋ। ਬੋਲ ਜਿਹੜਾ ਤੋਲ ਕੇ ਕੱਢੋ ਮੁੱਖ ਦੇ ਵਿੱਚੋਂ, ਠੀਕ ਹੈ ਨਾ। ਇਸ ਕਰਕੇ ਸਤਿਗੁਰੂ ਜੀ ਸਮਝਾ ਰਹੇ ਨੇ ਸਾਨੂੰ ਰਾਜੇ ਕਿ ਉਹ ਸੂਰ ਉਸ ਗਾਏ, ਗੁਰ ਪੀਰ ਹਮ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਪਾਤਸ਼ਾਹ ਕਹਿੰਦੇ ਕਿ ਗੱਲੀ ਪਿਛਤਨਾ ਜਾਈਏ। ਕਹਿੰਦੇ ਜੇ ਤੂੰ ਕਹੇ ਕਿ ਮੈਂ ਗੱਲਾਂ ਕਰਕੇ ਹੀ ਪਿਛਤ ਨੂੰ ਸਵਰਗ ਨੂੰ ਚੱਲ ਜਾਣਾ, ਪਾਤਸ਼ਾਹ ਕਹਿੰਦੇ ਬਿਲਕੁਲ ਵੀ ਨਹੀਂ ਜਾ ਸਕਦਾ। ਗੁਰੂ ਨਾਨਕ ਕਹਿੰਦੇ ਨੇ ਗੱਲੀ ਬਹੁਤ ਸਿਆਣਪਾਂ ਦੀਆਂ ਗੱਲਾਂ ਕਰਦੇ ਨੇ ਲੋਕ, ਹੈ ਨਾ। ਮੈਂ ਇੱਕ ਦਿਨ ਬੋਲਿਆ ਸਾ ਵਾਹਵਾ ਦੇਰ ਪਹਿਲੇ, ਇਹ ਵੀ ਮੈਨੂੰ ਬੜੇ ਮਿਲਦੇ ਨੇ ਸੱਜੇ। ਨਹੀਂ ਮਹਾਰਾਜ, ਸਾਡਾ ਮਨ ਬਿਲਕੁਲ ਸੱਚਾ ਹੈ, ਸੱਚੇ ਮਨ ਵਾਲੇ ਬੜੇ ਮਿਲਦੇ ਨੇ। ਨਹੀਂ ਝੂਠਾ ਹੋਊਗਾ ਤੇ ਝੂਠੇ ਵੱਲ ਨੂੰ ਜੁੜੂਗਾ ਵੀ ਤੂੰ ਕਹਿੰਦਾ ਮੇਰਾ ਮਨ ਬੜਾ ਸੱਚਾ। ਉਹ ਇੱਥੋਂ ਤੱਕ ਵੀ ਕਹਿ ਦਿੰਦੇ ਸੱਚੇ ਮਨ ਵਾਲੇ ਵੀ ਬਾਣੀ ਪੜ੍ਹਨ ਦੀ ਵੀ ਲੋੜ ਨਹੀਂ ਹੈ, ਇਹੋ ਜਿਹੇ ਵੀ ਸੱਚੇ ਨੇ ਦੁਨੀਆਂ 'ਚ ਵੀ ਸਾਡਾ ਮਨ ਬੜਾ ਸੱਚਾ ਹੈ, ਗੁਰਦੁਆਰੇ ਜਾਣ ਦੀ ਲੋੜ ਨਹੀਂ ਹੈ। ਮੈਂ ਉਦੋਂ ਬੋਲਿਆ ਸਾ, ਤੁਸੀਂ ਭੁੱਲ ਗਏ ਹੋਣੇ, ਮੈਂ ਕਿਹਾ ਭਾਈ ਫਿਰ ਤਾਂ ਗੁਰੂ ਗੋਬਿੰਦ ਸਿੰਘ ਨੂੰ ਕੀ ਲੋੜ ਪੈ ਗਈ ਸੀ ਇਹ ਸਾਰੀ ਰਚਨਾ, ਕਿ ਉਹਨਾਂ ਦਾ ਮਨ ਝੂਠਾ ਸੀਗਾ। ਫਿਰ ਤੁਸੀਂ ਸੱਚੇ ਜੰਮ ਪਏ ਸਾਰੇ। ਉਹ ਜੇ ਤੁਸੀਂ ਸੱਚੇ ਹੋ ਤੇ ਫਿਰ ਤੁਸੀਂ ਸੱਚ ਦੇ ਸਰੂਪ ਵੱਲ ਨੂੰ ਕਿਉਂ ਨਹੀਂ ਤੁਰਦੇ? ਤੁਸੀਂ ਝੂਠੇ ਹੋ, ਗੱਲਾਂ ਕਰਦੇ ਆ ਤੁਸੀਂ ਸਿਰਫ। ਇਹ ਕੌਣ ਹੈ? ਮੈਂ ਅਗਲੀ ਪੰਕਤੀ ਬੋਲ ਹੀ ਦਿੰਦਾ ਕਿ ਗੱਲੀ ਪਿਛਤਨਾ ਜਾਈਐ ਛੁੱਟੇ ਸੱਚ ਕਮਾਏ। ਇਹ ਗੱਲਾਂ ਹੀ ਨਹੀਂ ਕਿ ਮੈਂ ਸੱਚਾ ਤੇ ਇਹਦੇ ਨਾਲ ਹੀ ਸੁੱਟ ਜਾਣਾ। ਪਾਤਸ਼ਾਹ ਕਹਿੰਦੇ ਸੱਚ ਦੀ ਕਮਾਈ ਕਰਨੀ ਪੈਣੀ ਹੈ, ਛੁੱਟੇ ਸੱਚ ਕਮਾਏ, ਹੈ ਨਾ ਜੀ। ਹੁਣ ਪਾਤਸ਼ਾਹ ਕਹਿੰਦੇ ਮਾਰਨ ਪਾਹੇ ਹਰਾਮ ਮੈਂ, ਮਾਰਨ ਪਾਹੇ ਹਰਾਮ ਮੈਂ, ਹੋਏ ਹਲਾਲ ਨਾ ਜਾਏ। ਮਾਰਨ ਮੌਤ ਨੂੰ ਨਹੀਂ ਇੱਥੇ ਆਖਿਆ, ਮਾਰਨ ਆਖਿਆ ਹੈ ਮਸਾਲੇ। ਜਿੱਦਾਂ ਤੁਸੀਂ ਕੋਈ ਚੀਜ਼ ਬਣਾਉਂਦੇ ਹੋ, ਕਿਸੇ ਦੀ ਚੀਜ਼ ਚੋਰੀ ਲਿਆ ਕੇ, ਹੈ ਨਾ ਜੀ, ਅਤੇ ਉਹਦੇ ਵਿੱਚ ਤੁਸੀਂ ਕਹੋ ਕਿ ਬੜੇ ਸੁੰਦਰ ਮਸਾਲੇ ਪਾ ਕੇ ਅਤੇ ਅਸੀਂ ਬਣਾਈ ਹੈ ਅਤੇ ਚੀਜ਼ ਸਵਾਦ ਬਣ ਗਈ, ਅਤੇ ਜਿਹੜਾ ਉਹਦੇ ਨਾਲ ਚੋਰੀ ਰਲੀ ਉਹ ਨਾਲ ਮਸਾਲਿਆਂ ਨਾਲ ਉਹਦਾ ਸਵਾਦ ਬਦਲ ਜਾਊਗਾ? ਬੋਲੋ ਦੱਸੋ। ਮਾਰਨ ਪਾਹੇ ਪੈ ਹਰਾਮ ਮੈਂ, ਲਿਆਂਦੀ ਅਤੇ ਉਹ ਚੀਜ਼ ਲੁੱਟ ਖਸੁੱਟ ਕੇ ਆ, ਕਿਸੇ ਦਾ ਦਿਲ ਪੈ ਲੁੱਟਿਆ ਵੱਢਿਆ ਮਾਰਿਆ, ਇੱਕੋ ਹੀ ਗੱਲ ਹੈ ਨਾ, ਖਤਮ ਕੀਤਾ ਅਗਲੇ ਦਾ ਘਰ ਤਾਂ ਤੇਰੇ ਕੋਲ ਫੇਰ ਹੀ ਆਈ ਹੈ ਨਾ। ਮੌਤ ਕੀ ਹੁੰਦੀ? ਅਗਲਾ ਖਤਮ ਹੋ ਗਿਆ, ਕਿਸੇ ਦੀ ਚੀਜ਼ ਚੁੱਕ ਲਈ ਉਹਦੇ ਵੱਲੋਂ ਤਾਂ ਉਹ ਖਤਮ ਹੋ ਗਈ ਨਾ, ਉਹ ਚੀਜ਼ ਵੀ ਤਾਂ ਉਹਦੀ ਇੱਕ ਜਾਇਦਾਦ ਧੀ ਪੋਤੀ ਹੈ।
ਤੇ ਉਸ ਚੀਜ਼ ਨੂੰ ਆਪਣੇ ਕੋਲੇ ਲਿਆ ਕੇ ਮਾਰਨ ਪਾਏ ਕਿ ਉਹਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਇਹ ਦੁਨੀਆ ਦੀਆਂ ਝੂਠੀਆਂ ਗੱਲਾਂ ਦੇ ਵਿੱਚ ਤੇ ਗੱਲੀ ਬਾਤੀ ਇਹ ਸੱਚ ਦਾ ਮਸਾਲਾ ਜਿਹਾ ਮਾੜਾ ਮੋਟਾ ਰਲਾ ਕੇ ਤੇ ਕਹੀ ਜਾਣਾ ਕਿ ਖਣੀ ਇਹ ਤਾਂ ਹਲਾਲ ਹੋ ਗਿਆ, ਹੁਣ ਇਹ ਨਹੀਂ ਹੋਣਾ ਏਦਾਂ ਕੰਮ। ਗੱਲ ਪਕੜ ਚ ਆਈ ਹੁਣ ਤੁਹਾਡੇ? ਮਾਰਨ ਪਾਹੇ ਹਰਾਮ ਹੈ ਹੋਏ ਹਲਾਲ ਨਾ ਜਾਏ। ਕਹਿੰਦੇ ਇਸ ਨੂੰ ਤੁਸੀਂ ਕਹੋ ਕਿ ਹੱਕ ਦਾ ਬਣ ਗਿਆ, ਇਸ ਤਰ੍ਹਾਂ ਇਹ ਹੱਕ ਦਾ ਗੱਲੀ ਬਾਤੀ ਨਹੀਂ ਬਣਨਾ ਕੰਮ। ਕੀ ਹੈ ਇਹ? ਗੱਲੀ ਬਾਤੀ ਨਹੀਂ ਬਣਨਾ। ਇਹਦੇ ਨਾਲ ਕੀ ਮਿਲੂਗਾ? ਹੋਏ ਹਲਾਲ ਨਾ ਜਾਏ ਨਾਨਕ ਗੱਲੀ ਕੂੜਈ ਕੂੜੋ ਪੱਲੇ ਪਾਏ। ਕਹਿੰਦੇ ਝੂਠ ਤੇ ਦਿਖਾਵੇ ਦਾ ਕੰਮ ਸੀ, ਤੇਰੇ ਮਨ ਬੁੱਧੀ ਦੇ ਪੱਲੇ ਦੇ ਵਿੱਚ ਉਹੋ ਹੀ ਪੈਣਾ ਹੈ, ਕੂੜ ਹੀ ਪੈਣਾ ਹੈ। ਇਸ ਤਰ੍ਹਾਂ ਦੇ ਨਾਲ ਉੱਤੋਂ ਉੱਤੋਂ ਸੱਚ ਦੇ ਮਸਾਲੇ ਉੱਥੋਂ ਡੱਬੀਆਂ 'ਚੋਂ ਚੁੱਕ ਕੇ ਨਾ ਉੱਪਰਲੀਆਂ 'ਚੋਂ ਅਤੇ ਚੀਜ਼ ਚੋਰੀ ਦੀ ਕਰਕੇ ਲਿਆ ਕੇ ਅਤੇ ਪਾ ਕੇ ਅਤੇ ਉਹਨੂੰ ਕਹੀਏ ਸਵਾਦ ਬਣ ਜੀ, ਨਹੀਂ ਇਸ ਤਰ੍ਹਾਂ ਦੇ ਨਾਲ ਸਵਾਦ ਨਹੀਂ ਬਣਨਾ। ਮੈਂ ਤਾਂ ਹੀ ਸਾਨੂੰ ਰਸ ਨਹੀਂ ਆਉਂਦੇ ਹੈ ਅਸੀਂ, ਨਹੀਂ ਜੀ ਮੇਰੇ 'ਤੇ ਬੜੀ ਕਿਰਪਾ ਮੈਂ ਸੱਚ ਬੋਲਦਾ ਹੈ। ਆਹ ਸੱਚ ਨੇ ਸਾਡੇ ਨਾਨਕ ਗੱਲੀ ਪੈ। ਇਹ ਤਾਂ ਰਾਜੇ ਦੇਖੋ ਉੱਥੋਂ ਫਰੇਬ ਦੀਆਂ ਗੱਲਾਂ ਨੇ, ਇਹ ਅੰਦਰਲਾ ਕੰਮ ਹੈ, ਹੈ ਨਾ ਜੀ। ਵੀ ਕੂੜੋ ਪੱਲੇ ਪਾਏ ਗੱਲਾਂ ਕਰਕੇ ਕੂੜੀਆਂ, ਕੂੜੋ ਪੱਲੇ ਪਾਏ ਗੱਲਾਂ ਕਰਕੇ ਕੂੜੀਆਂ, ਕੂੜੋ ਪੱਲੇ ਪਾਏ ਕਰਕੇ ਕੂੜੀਆਂ, ਕੂੜੋ ਪੱਲੇ ਪਾਏ ਗੱਲਾਂ ਕਰਕੇ ਕੂੜੀਆਂ, ਕਰਕੇ ਕੂੜੀਆਂ ਗੱਲਾਂ ਕਰਕੇ ਕੂੜੀਆਂ, ਕਰਕੇ ਕੂੜੀਆਂ ਗੱਲਾਂ ਕਰਕੇ ਕੂੜੀਆਂ, ਨਹੀਂ ਕਰਕੇ ਕੂੜੀਆਂ ਗੱਲਾਂ ਕਰਕੇ ਕੂੜੀਆਂ, ਕਰਕੇ ਕੂੜੀਆਂ ਗੱਲਾਂ ਕਰਕੇ ਕੂੜੀਆਂ, ਕੂੜੇ ਪੱਲੇ ਪਾਏ ਗੱਲਾਂ ਕਰਕੇ ਕੂੜੀਆਂ, ਕੂੜੇ ਪੱਲੇ ਪਾਏ ਗੱਲਾਂ ਕਰਕੇ ਕੂੜੀਆਂ, ਕੂੜੇ ਪੱਲੇ ਪਾਏ ਗੱਲਾਂ ਕਰਕੇ ਕੂੜੀਆਂ।
कूड़ा पले पाए करके कूड़ा पले पाए गल्ला करके कूड़ियां नानक गली कूड़े कूड़ो पल्ले पाए नन्ना नाह भोग नित भोगे सारा दिन इतना कुछ मालक दा बख्शिया भोगदा है खाना पीना आउन जान सब कुछ कर रहे हैं नन्ना नाह भोग नित भोगे लेकिन सारे दिन दा सामनू कदी दो मिनट हिसाब करिया करो ना डिठा ना संभलिया नन्ना ना भोग नित भोगे ना डिठा ना संभलिया देखिया के सारा दिन दुनिया दे भोग भोग ले पर जिस मालक ने इत्थे भेजिया सी सारा दिन ना उन्हूं देखिया ते ना उहदी मैनूं कोई सारा दिन समझ आई कि मैं घड़ी बह जावां उहदे वास्ते ना उन्हूं मैं याद कर सकिया ना उन्हूं देखिया है लेकिन भोग जरूर भोगे ने सारा दिन हर चीज़ खाधी पीती जिथे जाना जड़ियाँ गल्लां करनियाँ हर तरह का भोग सारा दिन भोगदे हैं इन्नी इन्नी जिंदगी आपां भोगदे ही रहे पर पाशा की कह रहे ने नन्ना नाह भोग नित एक दिन नहीं कोई बोलो कि जिहड़ा एक दिन भी मैं अज नहीं किते बीमार मेरे वांगू हो जाए तो भावें छड़ दे नहीं तो आपां रोटी खानी खानी हुंदी आ फिरना तुरना ही हुंदा है नन्ना ना भोग नित भोगै ना डिठा कीता की है बाकी सब कुछ कीता हे मालक एक मैं तेनू नहीं देखिया ते एक तेरी याद विच नहीं बैठा सारा दिन बाकी सारा कुछ कीता मैं ना डिठा ना संभलिया गली हूं सुहागण भैने है मैं सुहागण है पर कादे नाल गल्ला नाल कंत न कबहूं मैं मिलिया लंघ गया खांदे पींदे हैगी सुहागण है मैं सिखां पर की हो गया 50-60 साल दी उम्र हो गई भई दुनियाबी सादी भी फिक्र पै जांदे ने कि 20-25 साल च कर दईए फटाफट हो जावे उत्तेनु समा इत्थे 60-60 साल भी लंघे ते कंत अजे मिलिया ही नहीं है बोलो कंत की है मिलिया ही नहीं है गली हूं सुहागण पैने गली हूं सुहागण पैने गली हूं सुहागण पैने गली हूं सुहागण पैने कंत न कबू मैं मिलिया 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 I'm
कंत न कबू मैं मिलिया, कंत न कबू मैं मिलिया, कंत न कबू मैं मिलिया, कंत न कबू मैं मिलिया। गली ऊं सुहागन पैने, गली ऊं सुहागन पैने, उन्नाल में सुहागन होई कंत नहीं हो जे मिलिया, गल्ला नाल में सुहागन होई कंत नहीं हो जे मिलिया। गलनाल सुहागन होई कंतनी होया जे मिलिया, नाल सुहागन होई कंत नहीं होया जे मिलिया। नन्ना ना भोग नित भोग, ना डिठा ना संभलिया, गली हूँ सुहागन पैने, कंत ना कबहूँ मैं मिलिया, गली असी चंगियाँ। उपदेश भी कर लें, सब कुछ कर लें, बहुत गल्ला असी करते हैं, पर रस नहीं अजे गल नहीं बन रही। गल्लें असी चंगियां, अचारी बुरियां। अचारी दा समझ लवो गल आप है कि मेरा आचरण, मेरा धर्म की बनता है, कि मैं शवा पैर रात्रि उठना है नहीं उठ रहे, की है नहीं उठ रहे, मैं गुरु दा हुक्म मनना है कि गुर की मूर्त मन में ध्यान, गुर का शब्द मंत्र मन, ये मेरा आचरण नहीं बनया। ये नहीं बनया कि उद्यम करे पलके प्रभाती, भी इशनान करे अमृत शर नावे, भी ऐसा नहीं मेरा बनया नहीं कि पिछल राती जागना नाम दान इशनान दरड़ाए, मिठा बोले निव चले हथों देके भला मनाए, ऐसा मेरा आचरण नहीं अजे बनिया है। लेकिन गल्लां जरूर ने मेरे कोले, गल्लीं असी चंगियां। हाँ, मैं पूर्ण तौर ते मेरे आचरण दे विच सहनशीलता नहीं आई, पूर्ण तौर ते मेरे आचरण दे विच सबर नहीं आया, मेरे आचरण दे विच संतोख नहीं आया, मेरे आचरण दे विच मिठा बोलना
नहीं आया, मैं कड़त्तर नहीं छड़ सकिया। ठीक है भाई, इस करके गुरु दियां गल्लां जिथे चार जने खड़े है मेरे आचरण च नहीं, वो लोग साडियां गल्लां नूं कटदे है। जे वो कटदे ने ते आपां उहनां कोलों तुर जाइए। भगत जी ने भी आखिया साकत संग ना कीजी उठ दूरे जाइए, है ना जी। बासन कारो परशी है, बासन कहिंदे भांडा है, ते जिहड़ा कालस दा ले बड़िया कहिंदे उहनूं तुसीं हथ लाओगे ते तोफुन लागे दाग ते तुहाडे दाग ते लगना ही लगना है। कालस दे भांडे नाल होर की लगूगा, ठीक है ना। इस करके पाशाह के गल्लां असी चंगियां गल्लां तक सीमित ना रहो। जो चाहिदा कि मेरे आचरण दे विच सुआ सुआ दा सिमरन होवे, मैं रोज नित ने पंज बाणियां करनियां, सुखमनी करना, घर दा कम करदिआं मैं सिमरन करना, मेरा आचरण चाहिदा है। हो गया गल्लां असी चंगियां आचारी बुरी आह, बुरी दा ते यही है जे मुख दे विचों किसे नूं बुरा शब्द निकलिया तां बुरे ही है असी। गंदा बोल निकलिया, माड़ा निकलिया, फिक्का निकलिया है, ठीक है ना जी। तां की है इहदा मतलब, इहदा अंदरों आचरण ठीक नहीं है, तां ही ते इहो जिहा इह गालां कढ़दा फिरदा है लोकां नूं। तो गुरु पातशाह समझा रहे ने कि गल्लां असी चंगियां देखण दे विच बाहरली दुनिया बेचारी, लेकिन किसे अतरीम महापुरख तत् वे ते गुरमुख जिहदी अंदरली अवस्था होगी, तुसी उहनू अपनियां गल्लां नाल नहीं रजा सकदे। उहने देख लैणा है, उहनू पता कि गल कित्थों आ रही है। ते साडा सुभाअ हुंदा है कि उपरलियां गल्लां नाल ही अहीं उहनां नूं भी रजा लईए, इस तरह ही करते हैं असी, क्योंकि आचरण ही वार लाए सारा। गुरु पातशाह कृपा करन, अंदरों बख्शिश करन, मेहर करन। गल्लां असी चंगियां आचारी बुरियां, क्यों आचरण बुरा होया। मनो कुसुद्धा कालियां, मन बहुत काला है, जियो मैले बारों निर्मल। मनो कुशुद्धा कालियां, नहीं हर तरह दे नाल इनू जिले असी पाप देखी दे है ना, इहदे विचों तीन पाप मन दे लिखे ने, मनो कुशुद्धा कालियां अखीर दे उत्ते। पहली गल तां इह हुंदी है राजे, अंदरों दूजे दा बुरा चितपना पाप है, मन दा पाप है। जवान दे चार पाप ने, शरीर दे तीन पाप ने, दस पाप ने टोटल। मैं सिर्फ उन्नी के मनो कुशुद्धा, मन नाल दूजे दा बुरा चितपना, कि किस तरह दे नाल इनू थल्ले लाउणा आपां ने। उत्तों कही जाना नहीं असी तुहाडे नाल ही हाँ, लेकिन साफ दिल नाल नहीं नाल हन। एक सुद्धा इहनूं ही कहा जांदा है, अंदर कुछ होर है ते बाहर कुछ होर है। नहीं तो पातशाह समझा रहे ने इस गल नूं कि पहली गल के किसे दा बुरा चितपना के करना किस तरह दे नाल, भावें अज मिठी दुश्मनी ज्यादा है, सामने घट आ, भी सामने किसे नूं कोई नहीं मारदा, लेकिन अंदरों अंदरी ज्यादा सुरी चलाउने एक दूजे दे उत्ते। इह अज दा है कलयुग च, दूजे दा बुरा चितवना इह पाप है। दूसरा पाप की है, दूसरे दी किसी भी चीज पदार्थ नूं हड़प करन दी बिरती रखनी। बोलो, किसे तरीके नाल भी मैं ये लियानी है अपने कोले, ये पाप है। की है? पाप है। इनू मनुख शुद्धा कालियां कहियां है। इहो जे हड़प्पण वाले
ਦੂਜਿਆਂ ਨਾਲੋਂ ਬਾਹਰ ਚਿੱਟੇ ਹੋਣਗੇ ਜ਼ਿਆਦਾ। ਨਹੀਂ ਮਨੋ ਕੁਸੁੱਧਾਂ ਕਾਲੀਆਂ ਨੇ, ਬਾਹਰ ਚਿੱਟਵੀਆਂ। ਬਗਲੇ ਵਾਲੀ ਬਿਰਤੀ ਹੈ। ਅਗਲੀ ਗੱਲ, ਦੋ ਤਾਂ ਇਹ ਹੋ ਗਏ ਨੇ, ਤੀਸਰਾ ਪਾਪ ਵੀ ਬਹੁਤ ਚੱਲਦਾ ਹੈ। ਉਹ ਕਿਹੜਾ ਹੈ? ਕਿਸੇ ਦੀ ਬਿਰਤੀ ਉੱਚੀ ਜਾਂਦੀ ਦੇਖ ਕੇ ਸੜਨਾ ਕਿ ਇਹ ਅੱਗੇ ਨੂੰ ਕਿਉਂ ਵਧੀ ਜਾਂਦੇ ਨੇ। ਇਹ ਆਮ ਨਹੀਂ, ਇਹ ਗੁਰੂ ਘਰਾਂ 'ਚ, ਮੰਦਰਾਂ 'ਚ, ਸਾਧੂ ਸੰਤਾਂ 'ਚ ਵੀ ਇਹ ਕੰਮ ਚੱਲਦੇ ਨੇ ਕਿ ਇਹ ਤਾਂ ਨੂੰ ਜਾਈਓ ਹੀ ਕਿਉਂ ਜਾਂਦੇ ਨੇ। ਬਸ ਕਿਸੇ ਦੀ ਬਿਰਤੀ ਨੂੰ ਦੇਖ ਕੇ ਸੜਨਾ, ਇਹ ਪਾਪ ਹੈ ਮਨ ਦਾ। ਇਸੇ ਨੂੰ ਹੀ ਨਹੀਂ, ਲੇਕਿਨ ਉੱਤੋਂ ਭਾਵੇਂ ਕਹੀ ਜੀ ਤੁਹਾਡੀ ਤਾਂ ਜੀ ਐਂ ਐਂ ਬਸ, ਪਰ ਆਚਰਣ ਠੀਕ ਨਹੀਂ ਹੈ। ਗੱਲੀ ਅਸੀਂ ਚੰਗੀ ਹਾਂ ਵੀ ਗੱਲੀ ਅਸੀਂ ਚੰਗੀਆਂ, ਅਸੀਂ ਚੰਗੀਆਂ, ਗੱਲੀ ਅਸੀਂ ਚੰਗੀਆਂ, ਗੱਲੀ ਅਸੀਂ ਚੰਗੀਆਂ, ਮਿਲ ਕੇ ਆਚਾਰੀ ਬੁਰੀਆਂ, ਆਚਾਰੀ ਬੁਰੀਆਂ, ਆਚਾਰੀ ਬੁਰੀਆਂ, ਆਚਾਰੀ ਬੁਰੀਆਂ, ਬੁਰੀਆਂ ਅਸੀਂ ਚੰਗੀਆਂ, ਗੱਲੀ ਅਸੀਂ ਚੰਗੀਆਂ, ਇਸ ਕਰਕੇ ਗੱਲਾਂ ਦੇ ਨਾਲ ਹੈ ਅਸੀਂ, ਗੱਲੀ ਅਸੀਂ ਚੰਗੇ ਹਾਂ। ਆਚਾਰੀ ਬੁਰੀ ਆ, ਮਨੋ ਕੁਸ਼ੁੱਧ ਕਾਲੀ ਆ, ਬਾਹਰ ਚਿੱਟਵੀ ਆ। ਬਾਹਰੋਂ ਤਾਂ ਹੁਣ ਕੋਈ ਪਛਾਣ ਨਹੀਂ ਹੈ, ਇਹ ਤਾਂ ਸਾਡੇ ਹੱਥ ਦੇ ਵਿੱਚ ਹੈ ਕਿ ਅਸੀਂ ਕਿਹੋ ਜਿਹਾ ਪਹਿਰਾਵਾ ਬਣਾਉਣਾ ਹੈ। ਲੇਕਿਨ ਅੰਦਰੋਂ ਜਿਹੜਾ ਪਹਿਰਾਵਾ ਕਿਹੋ ਜਿਹਾ, ਇਹ ਸਤਿਗੁਰ ਜਾਣਦੇ ਨੇ। ਤੇਰਾ ਅੰਦਰੋਂ ਵੀ ਤੂੰ ਇੰਨਾ ਚਿੱਟਾ ਹੈ ਜਾਂ ਕਾਲਾ ਹੈ, ਉਹ ਤਾਂ ਘੱਟ ਘੱਟ ਕੇ ਅੰਦਰ ਵੀ ਜਾਣਦ ਨਹੀਂ, ਉਹ ਜਾਣਦੇ ਨੇ। ਇਸ ਕਰਕੇ ਲੇਕਿਨ ਅਰੀਸਾਂ ਕਰੇ ਤਨਾੜੀਆਂ, ਅਰੀਸ਼ ਉਹਨਾਂ ਦੀ ਜੋ ਸੇਵੇਦਾਰ ਖੜੀਆਂ, ਦਰ ਦੇ ਉੱਤੇ ਖੜੀਆਂ ਨੇ, ਇੱਕ ਦਾ ਸੇਵਨ। ਜਿਹਨਾਂ ਦੀ ਇਹ ਨਹੀਂ ਹੁੰਦਾ ਕਿ ਇੱਥੇ ਦਰ 'ਤੇ ਖੜੇ ਹੈ, ਕਿ ਇੱਕ ਦੇ ਉੱਤੇ ਜਿਹਨਾਂ ਦੀ ਬਿਰਤੀ ਖੜੀ ਹੈ, ਜਿਹਨਾਂ ਦੀ ਸੁਰਤ ਇੱਕ 'ਤੇ ਖੜੀ ਹੈ, ਜਿਹਨਾਂ ਦਾ ਮਨ ਇੱਕ ਦੇ ਉੱਤੇ ਖੜਾ ਹੈ, ਜਿਹਨਾਂ ਦੀ ਸੋਚਣੀ ਇੱਕ ਦੇ ਉੱਤੇ ਖੜੀ ਹੈ, ਉਹ ਜਿੱਥੇ ਮਰਜ਼ੀ ਵੀ ਹੈ। ਕੰਨ ਕੀ ਨਹੀਂ ਆ, ਉਹ ਉਹਦੇ ਨਾਲ ਰੱਤੀਆਂ ਹੋਈਆਂ। ਰੀਸਾਂ ਕਰੇ ਤਨਾੜੀਆਂ, ਜੋ ਸੇਵੇ ਦਰ ਖੜੀਆਂ। ਦਰ ਨਾਮ ਇੱਕ ਘਰ ਹੁੰਦਾ ਅਤੇ ਇੱਕ ਦਰ ਹੁੰਦਾ ਹੈ। ਦਰ ਦਰਵਾਜ਼ੇ ਨੂੰ ਕਹਿ ਦਿੰਦੇ ਨੇ ਅਤੇ ਘਰ
ਕੋਠੇ ਨੂੰ ਕਹਿ ਦਿੰਦੇ ਨੇ, ਜਿਸ ਨੂੰ ਤੁਸੀਂ ਪੜ੍ਹਦੇ ਸੋ ਦਰ ਤੇਰਾ ਕਿਹਾ ਸੋ ਕਰ। ਇਹਨਾਂ ਦਾ ਅਰਥ ਇਹ ਹੁੰਦਾ ਹੈ ਘਰ ਪਰਮੇਸ਼ਰ ਹੈ ਤੇ ਦਰ ਗੁਰੂ ਹੈ। ਘਰ ਕੀ ਹੈ? ਪਰਮੇਸ਼ਰ ਹੈ ਤੇ ਉਸ ਘਰ ਦਾ ਦਰਵਾਜ਼ਾ ਕੌਣ ਹੈ? ਗੁਰੂ ਹੈ। ਕੋਈ ਐਸਾ ਘਰ ਨਹੀਂ ਹੈ ਜਿਸ ਨੂੰ ਦਰਵਾਜ਼ਾ, ਤੇ ਜੇ ਆਖੋ ਕਿ ਗੁਰੂ ਤੋਂ ਬਿਨਾਂ ਅੰਦਰ ਲੰਘ ਜਾਣਾ, ਉਹ ਨਹੀਂ ਲੰਘਿਆ ਜਾਣਾ ਹੈ, ਦਰਵਾਜ਼ੇ ਤੇ ਜਾਣਾ ਹੀ ਹੈ। ਇਸ ਕਰਕੇ ਬਾਣੀ ਦੇ ਵਿੱਚ ਲਿਖਿਆ ਹੈ ਇਸ ਨੂੰ ਦਿਖਾਉਣ ਵਾਲਾ ਗੁਰੂ ਹੈ, ਦਰਵਾਜ਼ਾ ਲੰਘੇ ਹੈ, ਸਾਹਮਣੇ ਨਜ਼ਰ ਆ ਗਿਆ। ਤੋ ਤਾਂ ਪਾਤਸ਼ਾਹ ਜੀ ਨੇ ਆਖਿਆ ਹੈ ਕਿ ਇਹ ਕਿੱਥੇ ਖੜ੍ਹੇ ਨੇ? ਇਹ ਗੁਰੂ ਦੇ ਸਰੂਪ ਵਿੱਚ ਖੜ੍ਹੇ ਨੇ। ਅਰੀਸਾਂ ਕਰੇ ਤਨਾੜੀਆਂ ਜੋ ਸੇਵੇ ਦਰ, ਦਰ ਅਰਥ ਕੇ ਗੁਰੂ ਦਾ ਸਰੂਪ ਕੀ ਹੈ? ਗੁਰ ਕੀ ਮੂਰਤ ਮਨ ਮੈਂ ਧਿਆਨ, ਉਸ ਦਰਵਾਜ਼ੇ ਦੇ ਉੱਤੇ ਖੜੀਆਂ ਨੇ। ਅਸੀਂ ਦਰ ਦਰ ਦੇ ਉੱਤੇ ਖੜੇ ਹਾਂ, ਲੇਕਿਨ ਉਹ ਇੱਕ ਦਰ 'ਤੇ ਖੜੀ ਹੈ, ਇੱਕ ਦੇ ਧਿਆਨ ਧਰ ਕੇ ਖੜੀ ਹੈ। ਅਸੀਂ ਘੜੀ ਮਨ ਇੱਕ ਵਸਤੂ ਦੇ ਦਰਵਾਜ਼ੇ 'ਤੇ, ਦੂਜੀ ਘੜੀ 'ਚ ਦੂਜੇ ਵਸਤੂ ਦੇ ਦਰਵਾਜ਼ੇ 'ਤੇ, ਵੀ 10 ਮਿੰਟਾਂ ਦੇ ਬਾਅਦ ਕਿਸੇ ਤੀਸਰੇ ਦਰਵਾਜ਼ੇ 'ਤੇ ਖੜੇ ਹੁੰਦੇ ਹਾਂ। ਇੱਕ ਮਹਾਂਪੁਰਖਾਂ ਨੇ ਬੜਾ ਸੁੰਦਰ ਇਸ ਗੱਲ ਨੂੰ ਆਖਿਆ ਹੈ, ਕੁੱਤੇ ਦਾ ਪ੍ਰਮਾਣ ਦੇ ਕੇ, ਵੀ ਜੋ ਕੂਕਰ ਦਰ ਦਰ ਫਿਰੇ, ਕਦੀ ਇੱਥੇ ਤੇ ਕਦੀ ਉੱਥੇ, ਤਿਸ ਨੂੰ ਦੁਰ ਦੁਰ ਕਰੇ ਸਭ ਕੋਏ, ਹਰ ਕੋਈ ਉਹਨੂੰ ਵੱਟਾ ਪੱਥਰ, ਚੱਲ ਆ ਕਿੱਥੋਂ ਆ ਗਿਆ ਇਹ, ਦੂਜੇ ਗਿਆ ਉਹਨੇ ਰੋਟੀ ਪਤਾ ਨਹੀਂ ਕਿਸੇ ਨੇ ਪਾਉਣੀ ਜਾਂ ਨਹੀਂ ਪਾਉਣੀ। ਜੋ ਕੂਕਰ ਦਰ ਦਰ ਫਿਰੇ ਤਿਸ ਨੂੰ ਦੁਰ ਦੁਰ ਕਰੇ ਸਭ ਕੋਏ, ਜੋ ਇੱਕ ਦਰ ਦਾ ਹੋ ਜਾਵੇ ਤਿਸ ਨੂੰ ਦੁਰ ਦੁਰ ਕਰੇ ਨਾ ਕੋਈ। ਜਿਹੜਾ ਕੁੱਤਾ ਘਰ 'ਚ ਰੱਖਿਆ ਹੁੰਦਾ ਉਹ ਇੱਕੋ ਹੀ ਘਰ ਦਾ ਹੁੰਦਾ ਹੈ, ਉਹਨੂੰ ਦੂਜਾ ਵੀ ਕੋਈ ਨਹੀਂ ਦੁਰਦਾ, ਸਮਾਂ ਸੇ ਉਹਨੂੰ ਪਿਆਰ ਦਿੰਦਾ ਜਿਹੜਾ ਕੋਈ ਬਾਹਰੋਂ ਆਵੇ, ਜਿਹੜਾ ਇੱਕ ਰੱਖਿਆ ਹੁੰਦਾ ਹੈ ਕਿ ਇਹ ਇੱਕੋ ਹੀ ਦਰ ਦਾ ਹੈ। ਔਰ ਉਹਨੂੰ ਜਿੰਨੇ ਮਰਜ਼ੀ ਵੀ ਉਹਦਾ ਮਾਲਕ ਡੰਡੇ ਡੁੰਡੇ ਮਾਰ ਦੇ, ਉਹ ਇੱਧਰਲੇ ਮੰਜੇ ਥੱਲੇ ਨਿਕਲ ਕੇ ਇੱਧਰ ਅਤੇ ਇੱਧਰੋਂ ਨਿਕਲ ਕੇ ਇੱਧਰ, ਪਰ ਉਹ ਕਿਸੇ ਦੇ ਹੋਰ ਦਰਵਾਜ਼ੇ ਦੇ ਉੱਤੇ ਨਹੀਂ ਜਾਂਦਾ, ਅਤੇ ਇਸ ਕਰਕੇ ਉਹ ਦੁਨੀਆਂ ਦੀ ਦੁਰ ਦੁਰ ਤੋਂ ਉਲਾਂਭਿਆਂ ਤੋਂ ਬਚਿਆ ਰਹਿੰਦਾ। ਇਸ ਕਰਕੇ ਆਖਿਆ ਗਿਆ ਭਗਤ ਜੀ ਨੇ ਵੀ ਕਹਿ ਦਿੱਤਾ ਕਿ ਹਮ ਕੂਕਰ ਤੇਰੇ ਦਰਬਾਰ ਭੌਂਕੇ ਆ ਕੇ ਬਦਰ ਪਛਾਰ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ ਗਲੇ ਹਮਾਰੇ ਜੇਵਰੀ ਜੈ ਖਿੰਚੇ, ਤੇਰਾ ਹਾਂ ਤੂੰ ਜਿੱਥੇ ਮਰਜ਼ੀ ਲੈ ਜਾ, ਪਰ ਰਹੂੰ ਤੇਰੇ ਦਰਵਾਜ਼ੇ ਤੇ, ਧਿਆਨ ਤੇਰੇ 'ਚ ਹੀ ਮੇਰਾ ਰਹਿਣਾ ਹੈ। ਕੂਕਰ ਦੀ ਗੱਲ ਸੀ। ਆਓ ਆਪਾਂ ਨੂੰ ਹੈ ਕਿ ਦੇਖੋ ਅਰੀਸਾਂ ਕਰੇ ਤੇ ਨਾੜੀਆਂ, ਹੁਣ ਜਿੱਦਾਂ ਉਹ ਕੂਕਰ ਹੈ ਇਸ ਤਰ੍ਹਾਂ ਜੀਵ ਦੀ ਹਾਲਤ ਹੈ, ਕਦੀ ਕਿਸੇ ਦਰਵਾਜ਼ੇ 'ਤੇ ਕਦੀ ਸਾਰਾ ਦਿਨ ਵਿਚਾਰੇ ਦੇ, ਲੇਕਿਨ ਜੋ ਮਾਲਕ ਦਾ ਬਣ ਜਾਂਦਾ ਹੈ ਉਹਨੂੰ ਰਜਮੀ ਦੁੱਧ 'ਚ ਵੀ ਮਿਲਦੀ ਹੈ ਅਤੇ ਸਾਰੇ ਤਰ੍ਹਾਂ ਹੀ ਮਿਲਦੀ ਹੈ ਉਹਨੂੰ, ਤਾਂ ਜਿਹੜਾ ਉਹਦਾ ਮਾਲਕ ਦਾ ਬਣ ਗਿਆ ਉਹਨੂੰ ਤਾਂ ਅੰਮ੍ਰਿਤ ਵੇਲੇ ਉੱਠਦੇ ਨਿਤਨੇਮ 5 ਪ੍ਰਸ਼ਾਦੇ ਮਿਲ ਹੀ ਜਾਣੇ ਨੇ। ਕੀ ਹੈ? ਨਿਤਨੇਮ ਮਿਲ ਜਾਣਾ, ਸੁਖਮਣੀ ਵੀ ਮਿਲ ਜਾਣਾ, ਸਿਮਰਨ ਵੀ ਮਿਲ ਜਾਣਾ, ਉਹਦੀਆਂ ਵੀ ਘੁੱਟਾਂ ਮਿਲਣਗੀਆਂ, ਰਸ ਮਿਲੂਗਾ। ਕਿਉਂ? ਉਹ ਇੱਕ ਦਰਵਾਜ਼ੇ 'ਤੇ ਖੜਾ ਹੈ। ਇਸ ਕਰਕੇ ਪਾਤਸ਼ਾਹ ਜੀ ਸਮਝਾਉਂਦੇ ਪਏ ਨੇ ਕਿ ਅਰੀਸਾਂ ਕਰੇ ਤਨਾੜੀਆਂ ਜੋ ਸੇਵੇ ਦਰ ਖੜੀਆਂ, ਇਹ ਕਿਹੋ ਜਿਹੀਆਂ ਨੇ? ਨਾ ਨਾਲ ਖਸ਼ਮੇ ਅਰਤੀਆਂ, ਅਰਤੀਆਂ ਨਾਮ ਕਿ ਜਿੱਦਾਂ ਰੰਗ ਚੜ੍ਹ ਗਿਆ ਹੈ ਅਤੇ ਕੱਪੜਾ ਅਤੇ ਰੰਗ ਦੋ ਨਹੀਂ ਰਹਿ ਜਾਂਦੇ, ਬੋਲੋ ਠੀਕ ਹੈ ਨਾ ਜੀ। ਉਹ ਵਾਹਿਗੁਰੂ ਅਕਾਲ ਪੁਰਖ ਇੱਕ ਨਾਮ ਦਾ ਰੰਗ ਹੈ ਅਤੇ ਉਹ ਸਾਡੇ ਮਨ ਬੁੱਧੀ ਕੱਪੜੇ ਨੂੰ ਜਿਲੇ ਚੜ੍ਹ ਜਾਂਦਾ ਹੈ ਅਤੇ ਫਿਰ ਸਾਡਾ ਕੱਪੜਾ ਅਤੇ ਉਹ ਰੰਗ ਜਿਹੜੇ ਦੋ ਨਹੀਂ ਰਹਿੰਦੇ, ਤਾਂ ਉਹਨੂੰ ਲਿਖਿਆ ਕਿ ਲਾਲ ਰੰਗ ਤਿਸਕੋ ਲਾਗਾ ਵਾ ਜਿਸਕੇ ਵੰਡ ਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੇ ਦਾਗਾ, ਪ੍ਰਭ ਪਾਇਆ ਸੁਖਦਾਈਆਂ ਮਿਲਿਆ ਸੁਖ ਪਾਏ ਸਹਿਜ ਸਮਾਨਾ
ਭੀਤਰ ਹੈ ਛੋਡਿਆ ਕਹਿੰਦੇ ਤਾਂ ਹਿਰਦੇ ਨੂੰ ਮਨ ਨੂੰ ਚੜ ਗਿਆ ਬੁੱਧੀ ਨੂੰ ਇਹਨੂੰ ਹੁਣ ਛੱਡੇ ਲਾਵੇ ਕੌਣ ਲੱਥਦਾ ਹੀ ਨਹੀਂ ਭਾਵੇਂ ਪਾਣੀ 'ਚ ਵੀ ਪਾਈ ਜਾਓ ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਨਾਲ ਖਸ਼ਮੇ ਰਤੀਆਂ ਤੇ ਮਾਣੇ ਸੁੱਖ ਰਲੀਆਂ ਹੁੰਦੇ ਤਾਣ ਨਤਾਣੀਆਂ ਗੁਰੂ ਨੇ ਇੰਨਾ ਤਾਣ ਬਲ ਵੀ ਦੇ ਦਿੱਤਾ ਕਿ ਸਵੇਰੇ ਉੱਠ ਕੇ ਹੀ ਉਹ ਨੀਂਦ ਨੂੰ ਪਰੇ ਲਾ ਕੇ ਛੁੱਟ ਦਿੰਦਾ ਆਲਸ ਨੂੰ ਦਲਿੱਦਰ ਨੂੰ ਪਰ ਫਿਰ ਵੀ ਉਹ ਬੜੇ ਨਿਮਾਣੇ ਜਿਹੇ ਬਣ ਕੇ ਰਹਿੰਦੇ ਆ ਕਿਉਂਕਿ ਪਤਾ ਹੈ ਕਿ ਮੈਂ ਵੱਡਾ ਨਹੀਂ ਬਣਨਾ ਮੈਂ ਨਿਤਾਣਾ ਅਤੇ ਨਿਮਾਣਾ ਰਹਿਣਾ ਹੈ ਤਾਂ ਹੀ ਮੇਰੀ ਗੁਰੂ ਨੇ ਲਾਜ ਰੱਖਦੇ ਰਹਿਣਾ ਹੈ ਹਰ ਜੀਉ ਨਿਮਾਣਿਆਂ ਤੂੰ ਮਾਣ ਨੇ ਚੀਜ਼ਿਆਂ ਚੀਜ਼ ਕਰੇ ਤੇਰੀ ਕੁਦਰਤ ਕੋ ਕੁਰਬਾਨ ਜੈਸਾ ਬਾਲਕ ਪਾਏ ਸਪਾਏ ਲੱਖ ਅਪਰਾਧ ਗਵਰਗਾਵੇ ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗੱਲ ਲਾਵੇ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਭਾਵੇ ਅੰਤਰ ਜਾਮੀ ਸਭ ਵਿਦ ਜਾਣੇ ਕਿਆ ਤਿਸ ਪੈ ਆਖ ਸੁਣਾਈਏ ਕਹਿਣੇ ਕਥਨ ਨਾ ਭੀਜੇ ਗੋਬਿੰਦ ਹਰ ਭਾਵੇ ਪੈਜ ਰਖਾਈਏ ਅਵਰ ਓਟ ਮੈਂ ਸਗਲੀ ਦੇਖੀ ਇੱਕ ਤੇਰੀ ਓਟ ਇੱਕ ਦਰ ਦਾ ਬਣ ਜਾ ਇੱਕ ਦਾ ਬਣ ਜਾ ਆਓ ਦੇਖੋ ਪਾਤਸ਼ਾਹ ਸਮਝਾ ਰਹੇ ਨੇ ਸਾਨੂੰ ਇਹ ਗੱਲ ਨਾਲ ਖਸ਼ਮੇ ਰਤੀਆਂ ਮਾਣੇ ਸੁੱਖ ਆਨੰਦ ਲੈਂਦੀਆਂ ਨੇ ਮਾਣੇ ਸੁੱਖ ਰਲੀਆਂ ਹੁੰਦੇ ਤਾਣ ਨਿਤਾਣੀਆਂ ਜਿੰਨਾ ਵੀ ਗੁਰਮੁਖੋ ਕਿਰਪਾ ਹੋ ਜਾਂਦੀ ਹੈ ਨਾ ਭਈ ਬਾਣੀ ਦੀ ਹੋ ਗਈ ਸੇਵਾ ਦੀ ਹੋ ਗਈ ਪਰ ਸੁਭਾਅ ਨਾ ਛੱਡਿਓ ਨਿਤਾਣੇ ਬਣ ਕੇ ਹੀ ਰਹਿਣਾ ਹੈ ਬਸ ਨਿਮਾਣੇ ਬਣ ਕੇ ਹੁੰਦੇ ਤਾਣ ਨਿਤਾਣੀਆਂ ਰਹੇ ਨਮਾਨਣੀ ਆ ਭਈ ਨਾਨਕ ਜਨਮ ਸਕਾਰ ਥਾ ਗੁਰੂ ਸਕਾਰ ਥਾ ਕਹਿੰਦੇ ਕਿ ਇਹਨਾਂ ਦਾ ਜਨਮ ਸਫਲਾ ਜੇ ਇਹ ਸੱਚੀਆਂ ਗੱਲਾਂ ਵਾਲੇ ਨੇ ਨਾਨਕ ਜਨਮ ਸਕਾਰ ਥਾ ਤਿੰਨ ਕੇ ਸੰਗ ਮਲਾ ਕਿਹਨਾਂ ਦੇ ਨਾਲ ਨਾਲ ਖਸਮੇ ਰਤੀਆਂ ਉਹਨਾਂ ਨਾਲ ਨਹੀਂ ਕਿ ਜਿਹੜੀਆਂ ਗੱਲੀ ਅਸੀਂ ਚੰਗੀਆਂ ਅਚਾਰੀ ਬੁਰੀਆਂ ਨਹੀਂ ਉਹਨਾਂ ਨਾਲ ਨਹੀਂ ਉਹਨਾਂ ਨਾਲ ਮਲਾ ਹੁੰਦੇ ਤਾਣ ਨਤਾਣੀਆਂ ਇਤਨੀ ਕਮਾਈ ਕਰਕੇ ਵੀ ਤੇਰੇ ਦਰ ਤੇ ਝੁਕੇ ਪਏ ਨੇ ਇਹਨਾਂ ਨਾਲ ਮੇਲ ਸਾਨੂੰ ਪਰ ਮੇਰੇ ਬਾਬਾ ਜੀਆਂ ਦਾ ਇੱਕ ਸ਼ਬਦ ਯਾਦ ਆਇਆ ਬਾਬਾ ਫਰੀਦ ਜੀਆਂ ਦਾ ਸ਼ੁਰੂ 'ਚ ਵੀ ਪੜ੍ਹਿਆ ਭਈ ਉਹ ਕਹਿੰਦੇ ਇਹੋ ਜਿਹਾ ਸੱਜਣ ਨਹੀਂ ਕੋਈ ਲੱਭਦਾ ਹੈ ਕਹਿੰਦੇ ਫਰੀਦਾ ਗੱਲੀ ਸੋ ਸੱਜਣ ਵੀ ਇੱਕ ਨਹੀਂ ਦੋ ਨਹੀਂ ਮਾੜੀ ਜੀ ਕੋਈ ਗੱਲ ਖੋਲੋ ਸਹੀ ਵੀਹ ਜਣੇ ਤੇਰੇ ਆਲੇ ਦੁਆਲੇ ਇਕੱਠੇ ਹੋਣਗੇ ਅਤੇ ਵੀਹ ਤੈਨੂੰ ਦੁਨੀਆਂ ਦੀਆਂ ਸੁਣਾਉਣ ਵਾਲੀਆਂ ਵੀ ਮਿਲ ਜਾਣੇ ਨੇ ਪਰ ਜਿਹੜਾ ਖੁਦਾ ਦੀ ਗੱਲ ਸੁਣਾਵੇ ਖੁਦਾ ਨਾਲ ਕਿਸ ਨਾਲ ਜੁੜਨਾ ਕਿਸ ਤਰ੍ਹਾਂ ਉਹਦਾ ਰਸ ਲੈਣਾ ਹੈ ਕਿੱਦਾਂ ਉਹ 'ਚ ਭੇਦ ਹੋਣਾ ਹੈ ਬਾਬਾ ਜੀ ਕਹਿੰਦੇ ਜੇ ਲੈ ਇਸ ਪਾਸੇ ਨੂੰ ਤੁਰਦਾ ਹੈ ਤਾਂ ਇੱਕ ਵੀ ਨਹੀਂ ਲੱਭਦਾ ਕਰਾਂ ਕੀ ਮੈਂ ਬੋਲਾਂ ਕਿਹਦੇ ਨਾਲ ਮੈਂ ਗੱਲਾਂ ਕਿਹਦੇ ਨਾਲ ਕਰਾਂ ਤਾਂ ਹੀ ਫਕੀਰ ਇਕੱਲਾ ਬਹਿ ਜਾਂਦਾ ਵਿਚਾਰਾ ਹੱਟ ਹਾਰ ਕੇ ਭਈ ਫਰੀਦਾ ਗੱਲੀ ਸੋ ਸੱਜਣ ਵੀ ਇੱਕ ਢੁਡੇਂਦੀ ਨਹੀਂ ਜਿਹੜਾ ਇੱਕ ਨਾ ਜੋੜਨ ਵਾਲਾ ਮੈਂ ਉਹਨੂੰ ਲੱਭਦੀ ਪਈ ਪਰ ਲੱਭਦਾ ਹੀ ਨਹੀਂ ਪਿਆ ਇੱਕ ਢੁਡੇਂਦੀ ਨਾਲ ਇਸ ਕਰਕੇ ਜਿਲੇ ਕੋਈ ਨਹੀਂ ਦੇਖਦਾ ਤੇ ਉਹ ਕਹਿੰਦੀ ਭਈ ਧੋਖਾ ਜੋ ਮਲੀ ਮਲੀ ਗੋਹੇ ਜਿਹੜੇ ਆ ਪਾਥੀਆਂ ਹੁੰਦੀਆਂ ਉਹਦਾ ਜਿਹੜਾ ਝੂਰਾ ਭੂਰਾ ਹੁੰਦਾ ਹੈ ਉਹਨੂੰ ਇਕੱਠਾ ਕਰ ਦਿਉ ਵਿਚਾਰਾ ਧੁਖਦਾ ਰਹਿੰਦਾ ਮੁੜ ਕੇ ਹੈ ਨਾ ਜੀ ਕਹਿੰਦੇ ਬਸ ਇਸ ਦੁਨੀਆਂ ਦੇ ਵਿੱਚ ਇਸ ਤਰ੍ਹਾਂ ਧੁੱਖ ਰਹੇ ਹਾਂ ਕਿ ਕੋਈ ਵੀ ਹੈ ਨਹੀਂ ਰੱਬ ਦੀ ਗੱਲ ਕਰਨ ਵਾਲਾ ਭਈ ਧੋਖਾ ਜਿਉਂ ਮਲੀ ਉੱਤੋਂ ਉੱਤੋਂ ਗੱਲਾਂ ਵਾਲੇ ਬਹੁਤ ਮਿਲਣਗੇ ਪਰ ਧੋਖਾ ਜਿਉਂ ਮਲੀ ਕਾਰਨ ਤੇ ਨਾ ਮਾਂ ਪੇਰੀ ਮੈਂ ਉਸ ਅਕਾਲ ਪੁਰਖ ਦਾ ਪਿਆਰ ਚਾਹੁੰਦਾ ਸੀ ਪਰ ਇਹ ਕਾਰਨ ਕਿਤੇ ਬਣ ਨਹੀਂ ਰਿਹਾ ਮਿਲ ਨਹੀਂ ਰਿਹਾ ਹੈ
ਗੱਲਾਂ ਵਾਲੇ ਹੈਨ ਕਨੇਰੇ ਸੇਵਕ ਕੋਈ ਕੋਈ ਹੈ ਗੱਲਾਂ ਵਾਲੇ ਹੈਨ ਕਨੇਰੇ ਸੇਵਕ ਕੋਈ ਕੋਈ ਹੈ ਕੋਈ ਕੋਈ ਹੈ ਗੱਲਾਂ ਵਾਲੇ ਹੈਨ ਕਨੇਰੇ ਸੇਵਕ ਕੋਈ ਕੋਈ ਹੈ ਗੱਲਾਂ ਕੋਈ ਕੋਈ ਹੈ ਸੇਵਕ ਕੋਈ ਕੋਈ ਹੈ ਕੋਈ ਕੋਈ ਹੈ ਕੋਈ ਕੋਈ ਹੈ ਸੇਵਕ ਕੋਈ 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 ਮੈਨ ਕਨੇਰੇ ਗੱਲਾਂ ਬਾਲੜੇ ਜੀ ਮੈਨ ਕਨੇਰੇ ਗੱਲਾਂ ਇੱਕ ਟੁੰਡੇਨ ਦੀ ਨਾਲ ਕਹਿ ਦਿੱਤਾ ਨਾਨਕ ਦੁਨੀਆ ਚਾਰ ਦਿਹਾੜੇ ਕਿੰਨੀ ਹੈ ਚਾਰ ਦਿਨਾਂ ਦੀ ਹੈ ਨਾਨਕ ਦੁਨੀਆ ਚਾਰ ਦਿਹਾੜੇ ਸੁੱਖ ਕੀਤੇ ਦੁੱਖ ਹੋਈ ਨਾਨਕ ਦੁਨੀਆ ਚਾਰ ਦਿਹਾੜੇ ਕਰਦਾ ਤਾਂ ਸੁੱਖਾਂ ਲਈ ਹੈ ਪਰ ਅੱਗੇ ਵਾਸਤੇ ਦੁੱਖ ਇਕੱਠੇ ਕਰ ਲੈਂਦਾ ਹੈ ਨਾਮ ਤੋਂ ਹੀ ਨਾ ਹੋ ਕੇ ਸੁੱਖ ਕੀਤੇ ਦੁੱਖ ਹੋਈ ਭਈ ਗੱਲਾਂ ਵਾਲੇ ਹੈਨ ਕਨੇਰੇ ਛੱਡ ਨਾ ਸਕੇ ਕੋਈ ਇੱਥੇ ਤਾਂ ਕਹਿੰਦੇ ਨਹੀਂ ਨਹੀਂ ਮੈਂ ਨਹੀਂ ਜੀ ਮੈਂ ਤਾਂ ਘੱਟੇ ਹੀ ਬਸ ਇਹ ਬੜਾ ਔਖਾ ਛੱਡਣਾ ਹੈ ਇਹਨਾਂ ਨੂੰ ਛੱਡਣਾ ਇਹ ਤਾਂ ਰਚ ਗਈਆਂ ਨੇ ਸਾਡੇ ਅੰਦਰ ਪਾਏ ਉਹ ਛੱਡ ਨਾ ਸਕੇ ਕੋਈ ਗੱਲਾਂ ਵਾਲੇ ਹੈਨ ਕਨੇਰੇ ਛੱਡ ਨਾ ਸਕੇ ਕੋਈ ਗੱਲਾਂ ਵਾਲੇ ਹੈਨ ਕਨੇਰੇ ਛੱਡ ਨਾ ਇੱਦਾਂ
ਪੜ੍ਹ ਲਓ ਹੁਣ ਫਿਰ ਗੱਲਾਂ ਕਰਦਾ ਗਿਆਨ ਦੀਆਂ ਗੂੜੀਆਂ ਆਉਣਾ ਨੀ ਰਸ ਨਾਮ ਤੋਂ ਬਿਨਾ ਲਾ ਕਰਦਾ ਗਿਆਨ ਦੀਆਂ ਗੂੜੀਆਂ ਆਉਂਦਾ ਨੀ ਰਸ ਨਾਮ ਤੋਂ ਬਿਨਾ ave nara ਕਰਦਾ ਗਿਆਨ ਦੀਆਂ ਗੂੜੀਆਂ ਗਿਆਨ ਦੀਆਂ ਬਿਨ ਰਸ ਨਾਮ ਤੋਂ ਬਿਨਾ ਕਰਦਾ ਗਿਆਨ ਦੀਆਂ ਗੂੜੀਆਂ ਆਉਂਦਾ ਨੀ ਰਸ ਨਾਮ ਤੋਂ ਬਿਨਾ ਅਸਲੀਅਤ ਨੂੰ ਦੇਖਿਆ ਕਰੋ, ਸਾਡੀਆਂ ਗੱਲਾਂ ਵਿੱਚ ਅਹੰਗ ਭਾਵ ਹੁੰਦਾ ਹੈ, ਇਸ ਕਰਕੇ ਰਸ ਨਹੀਂ ਆਉਂਦਾ। ਆਪ ਰੋਜ਼ ਪਵਿੱਤਰ ਆਸਾ ਦੀ ਵਾਰ 'ਚ ਪੜ੍ਹਦੇ ਹੀ ਹੋ, ਨਹੀਂ ਚਾਕਰ ਲੱਗੇ ਚਾਕਰੀ ਨਾਲੇ ਗਰਬ ਬਾਤ, ਚਾਕਰ ਲੱਗੇ ਚਾਕਰੀ ਨਾਲੇ ਗਰਬ ਬਾਤ, ਗੱਲਾਂ ਕਰੇ ਘਨੇਰੀਆਂ ਬਹੁਤ ਕਰਦਾ, ਗੱਲਾਂ ਕਰੇ ਘਨੇਰੀਆਂ ਖਸ਼ਮ ਨਾ ਪਾਵੇ ਸਾਥ, ਆਪ ਗਵਾਏ ਸੇਵਾ ਕਰੇ ਤਾਂ ਕਿਸ਼ਮਾਵੇ ਮਾਨ, ਜਿਸ ਨੂੰ ਲੱਗਾ ਤਿਸ ਮਿਲੇ ਲੱਗਾ ਸੋ, ਉਹਦੀ ਬਿਰਤੀ ਲੱਗੀ ਹੈ, ਜਿਸ ਦੀ ਜਿਹਦੇ ਨਾਲ ਲੱਗੀ ਹੈ ਉਹਦੇ ਵਿੱਚ ਹੀ ਲੀਨ ਹੋ ਗਈ ਹੈ, ਨਹੀਂ ਤਾਂ ਫਿਰ ਇਹੋ ਹੀ ਹੈ ਕਿ ਗੱਲਾਂ ਕਰੇ ਘਨੇਰੀਆਂ। ਅਗਰ ਗਰਬ ਕਰਨਾ ਨਾਮ ਜਪਣ ਵਾਲਿਆਂ ਨੇ, ਮਾਣ ਕਰਨਾ ਹੰਕਾਰ ਕਰਨਾ ਸੇਵਾ ਆਦਿ ਕਰਕੇ, ਪਾਤਸ਼ਾਹ ਕਹਿੰਦੇ ਰਸ ਨਹੀਂ ਆਉਣਾ, ਫਿਰ ਜ਼ਿੰਦਗੀ ਵੀ ਲਾਈ ਰਸ ਵੀ ਨਹੀਂ ਆਇਆ ਆਨੰਦ ਵੀ ਨਹੀਂ ਆਇਆ, ਉਹਦਾ ਮੂਲ ਤਾਂ ਲੱਭੋ ਕਾਰਨ ਕੀ ਹੈ, ਅਤੇ ਕਾਰਨ ਸਤਿਗੁਰ ਪਾਤਸ਼ਾਹ ਜੀਆਂ ਨੇ ਤਾਂ ਦੱਸ ਦਿੱਤਾ ਹੈ, ਕਹਿੰਦੇ ਗਿਆਨ ਵੀ ਤੈਨੂੰ ਹੈਗਾ ਹੈ, ਕਥਾ ਵਾਰਤਾ ਵੀ ਆਉਂਦੀ ਆ, ਸਾਰਾ ਕੁਛ ਸੇਵਾ ਵੀ ਕਰ ਲੈਣਾ, ਸਾਰੇ ਕੰਮ ਤਾਂ ਕਰ ਲੈਣਾ, ਪਰ ਹੈ ਕੀ ਹੈ, ਅਹੰਗ ਭਾਵ ਵਿੱਚ ਹੈ, ਉਹ ਗੁਰੂ ਨੂੰ ਨਹੀਂ ਚੰਗਾ ਲੱਗ ਰਿਹਾ, ਪਰਮੇਸ਼ਰ ਨੂੰ ਨਹੀਂ, ਕਿ ਹਰ ਜੀ ਉਹ ਹੰਕਾਰ ਨਾ ਭਾਵੇ ਬੇਦਕੂਕ ਸੁਣਾਵੇ, ਹੈ ਨਾ। ਇਸ ਕਰਕੇ ਰਾਜੇ ਪਿਆਰ ਦੇ ਨਾਲ ਨਾਮ ਜਪੋ, ਨਿਮਰਤਾ ਸੰਖੋ, ਜੋ ਸਾਡੇ ਆਚਰਨ ਦੇ ਲਈ ਚੰਗੇ ਗੁਣ ਚਾਹੀਦੇ ਨੇ ਉਹਨਾਂ ਚੰਗੇ ਗੁਣਾਂ ਦੇ ਧਾਰਨੀ ਬਣੋ। ਮਨ 'ਤੇ ਅਜੇ ਹੈ ਕਿ ਹੋਰ ਇਹਨੂੰ ਖੋਲੀਏ ਥੋੜ੍ਹਾ ਬਹੁਤਾ, ਫਿਰ ਸਹੀ ਅਗਲਾ ਹਫ਼ਤਾ ਆ ਜਾਣਾ ਕਿ ਅਸੀਂ ਇਹੋ ਜਿਹੀ ਬਿਰਤੀ ਹੈ ਵੀ ਹਰ ਜਸ ਸੁਣੇ ਨਾ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਗਰਾਵੇ, ਗੱਲਾਂ ਨਾਲ ਹੀ ਪਹਾੜ ਛੁੱਟਦੇ ਆ ਅਸੀਂ, ਲੇਕਿਨ ਰਸ ਨਹੀਂ ਬਣਦਾ। ਆਪਾਂ ਰਸ ਲੈਣ ਲਈ ਇਕੱਠੇ ਹੁੰਦੇ ਹਾਂ, ਗੁਰੂ ਪਾਤਸ਼ਾਹ ਮਿਹਰ ਕਰਨ, ਸਾਰਿਆਂ ਨੂੰ ਨਿਮਰਤਾ ਬਖਸ਼ਿਸ਼ ਕਰਨ, ਸਾਰਿਆਂ ਨੂੰ ਸ਼ਰਧਾ ਬਖਸ਼ਿਸ਼ ਕਰਨ, ਸਾਰਿਆਂ ਅੰਦਰ
ਸਬਰ ਹੋਵੇ, ਸੰਤੋਖ ਹੋਵੇ, ਹਰ ਇੱਕ ਦੇ ਉੱਤੇ ਦਇਆਲੀ ਬਿਰਤੀ ਹੋਵੇ। ਜਿੱਥੇ ਵੀ ਇਕੱਠੇ ਹੁੰਦੇ ਹਾਂ ਤਾਂ ਫਿਰ ਉੱਥੇ ਕੀ ਹੈ, ਗੁਰੂ ਦੀਆਂ ਗੱਲਾਂ ਕਰਿਆ ਕਰੋ। ਗੁਰੂ ਗੁਰ, ਗੁਰੂ ਗੁਰ, ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾਂ ਮੈਂ ਨਾਹੀਂ ਹੋਰ। ਗੁਰੂ ਗੁਰ, ਗੁਰੂ ਗੁਰ, ਗੁਰੂ ਜਪ ਪ੍ਰਾਨੀ ਹੋ। ਕੀ ਹੈ, ਸਤਿਗੁਰਾਂ ਦਾ ਨਾਮ ਜਪੋ, ਸਿਮਰਨ ਕਰੋ। ਸਤਿਗੁਰ ਤੁਹਾਡੇ ਸਾਰਿਆਂ ਦੇ ਉੱਤੇ ਰਹਿਮਤ ਕਰਨ, ਬਖਸ਼ਿਸ਼ ਕਰਨ। ਨਿਤਨੇਮ ਨਿਯਮ 'ਚ ਪੱਕੇ ਹੋਵੋ। ਇਸ ਚੀਜ਼ ਨੂੰ ਰਾਜੇ ਦਿਖਾਵੇ ਨੂੰ ਬਿਲਕੁਲ ਤਿਆਗਦੇ ਜਾਓ। ਇਸ ਵਾਸਤੇ ਨਹੀਂ ਸੰਗਤ ਦੇ ਵਿੱਚ ਆਉਣਾ ਵੀ ਚਲੋ ਘੜੀ ਆਏ ਹਾਂ, ਆਪਾਂ ਅੱਗੇ ਨੂੰ ਵਧਣਾ ਹੈ ਰੋਜ਼ ਦੇ ਰੋਜ਼। ਅਵਸਥਾ ਸਾਡੀ ਵਧਣੀ ਚਾਹੀਦੀ। ਸਰੀਰ ਉੱਡਾ ਹੀ ਰਹਿਣਾ ਜਿੱਡਾ ਹੁਣ ਹੈਗਾ, ਜਿੰਨੇ ਵਧਣਾ ਸੀ ਵੱਧ ਗਏ ਹਾਂ, ਕੋਈ ਬੱਚੇ ਨੇ ਉਹ ਵਧਣਗੇ। ਹੁਣ ਜੇ ਤੁਸੀਂ ਉੱਚੇ ਅਤੇ ਪ੍ਰਫੁੱਲਤ ਅਤੇ ਵੱਡੇ ਹੋਣਾ ਹੈ ਤਾਂ ਫਿਰ ਤਾਂ ਤੁਹਾਡੀ ਅਵਸਥਾ ਹੀ ਉੱਚੀ ਹੋਣੀ ਚਾਹੀਦੀ ਹੈ। ਠੀਕ ਹੈ ਨਾ ਜੀ, ਅਵਸਥਾ ਹੀ ਉੱਚੀ ਹੈ। ਅਤੇ ਅਵਸਥਾ ਉੱਚੀ ਇਹ ਹੋਈ ਹੈ ਕਿ ਆਪਸ ਕੋ ਜੋ ਜਾਣੇ ਨੀਚਾ ਸੌ ਗਣੀਏ ਸਭ ਤੇ ਉੱਚਾ। ਬਸ ਤੇਰੀ ਨਿਮਰਤਾ ਹੀ ਤੇਰੀ ਉੱਚਾਈ ਹੈ। ਤੋ ਗੁਰੂ ਪਾਤਸ਼ਾਹ ਕਿਰਪਾ ਕਰਨ, ਆਪਾਂ ਗੱਲਾਂ ਦੇ ਵਿੱਚ ਨਹੀਂ ਇਕੱਲੇ ਦੇ ਵਿੱਚ ਰਹਿਣਾ। ਆਮ ਸਾਰੀਆਂ ਜਗਤਾਂ ਜਿੱਦਾਂ ਜ਼ਿਆਦਾ ਦੇਖੀਦਾ, ਇਹ ਨਹੀਂ ਕਿ ਕਿਸੇ ਚੀਜ਼ ਦਾ, ਕਈਆਂ ਜਗ੍ਹਾ 'ਤੇ ਬਹੁਤ ਵਧੀਆ ਵੀ ਹੈ, ਇੱਥੋਂ ਨਾਲੋਂ ਵੀ ਸੁੰਦਰ ਹੈ। ਪਰ ਕੀ ਹੈ, ਅਸੀਂ ਇਹ ਨਹੀਂ, ਆਮ ਕੀ ਹੁੰਦਾ, ਹਰ ਜਗ੍ਹਾ ਦੇ ਉੱਤੇ ਰੌਲਾ ਰੱਪਾ ਅਤੇ ਗੱਲਾਂ ਹੀ ਜ਼ਿਆਦੀਆਂ ਹਨ, ਹੈ ਨਾ। ਆਪਾਂ ਇਹਦੇ ਤੋਂ ਹੌਲੀ ਹੌਲੀ ਸੰਕੋਚ ਕਰੀਏ, ਇੱਥੋਂ ਆਪਾਂ ਉੱਤਰਦੇ ਵੀ ਵਾਹਿਗੁਰੂ ਵਾਹਿਗੁਰੂ ਕਰੀਏ, ਆਪਣੇ ਘਰ ਨੂੰ ਜਾਣਾ ਗੱਡੀ 'ਚ ਬੈਠੇ ਵੀ ਵਾਹਿਗੁਰੂ ਕਰਦੇ ਜਾਓ, ਉੱਧਰੋਂ ਆਉਂਦੇ ਵੀ ਵਾਹਿਗੁਰੂ ਸ਼ਬਦ ਦਾ ਜਾਪ ਕਰਦੇ, ਜਿੱਥੇ ਵੀ ਹੈ ਆਪਣਾ ਸਿਮਰਨ ਕਰਦੇ ਰਹੋ। ਬਾਕੀ ਠੀਕ ਆ, ਕੋਈ ਸੰਸਾਰਕ ਕੰਮ ਨੇ ਉਹਦੀ ਗੱਲ ਕਰਨੀ ਹੈ ਕਰੋ, ਪਰ ਕਿਸੇ ਦੀ ਮਾੜੀ ਗੱਲ ਨਾ ਕਰੋ। ਕਿਸੇ ਦੀ ਮਾੜੀ ਨਹੀਂ, ਕਿਸੇ ਦੀ ਨਿੰਦਿਆ ਨਹੀਂ, ਕਿਸੇ ਨਾਲ ਈਰਖਾ ਨਹੀਂ, ਸਾਰਿਆਂ ਨਾਲ ਪਿਆਰ ਕਰੋ। ਗੁਰੂ ਪਾਤਸ਼ਾਹ ਆਪ ਜੀਆਂ ਦੇ ਉੱਤੇ ਰਹਿਮਤ ਕਰਨ, ਮਿਹਰ ਕਰਨ, ਤਰੁੱਠਣ ਸਤਿਗੁਰ ਸੱਚੇ ਪਾਤਸ਼ਾਹ ਜੀ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ, ਧੰਨ ਹੈ ਧੰਨ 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 ਗੁਰੂ ਅਮਰਦਾਸ ਸਾਹਿਬ, ਧੰਨ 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 ਗੁਰੂ ਰਾਮਦਾਸ ਸਾਹਿਬ, ਧੰਨ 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 ਗੁਰੂ ਅਰਜਨ ਸਾਹਿਬ ਜੀ, ਧੰਨ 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 ਗੁਰੂ ਹਰਗੋਬਿੰਦ ਸਾਹਿਬ, ਧੰਨ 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 ਗੁਰੂ ਸ੍ਰੀ ਹਰਿ ਰਾਇ ਸਾਹਿਬ, ਧੰਨ ਧੰਨ
धन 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 श्री हर कृष्ण सर धन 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 गुरु तेग बहादुर साहिब धन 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 गुरु गोविंद सिंह साहिब धन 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 ग्रंथ साहिब जी धन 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 पंथ खालसा धन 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 साध संगत जी धन सतनाम श्री वाहगुरु बोल सतनाम श्री वाहगुरु बोल वाहगुरु बोल कदे ना डोल वाहगुरु बोल कदे ना डोल वाहगुरु वाहगुरु बोल प्यारिया मिठड़ा लगेगा बोल प्यारिया वाहगुरु वाहगुरु बोल प्यारिया दरगाह च पावे मन प्यारिया वाहगुरु तन वाहगुरु वाहगुरु तन वाहगुरु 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 जी का खालसा वाहगुरु जी की फतेह नानक दास सदा कुर्बानी
अरदास एक ओंकार श्री वाहिगुरु जी की फतेह श्री भगवती जी सहाय वार श्री भगवती जी की पातशाही दसवीं प्रथम भगवती स्मर कै गुरु नानक लई ध्याए रंगत गुर ते अमरदास आम दास होई सहाय अर्जन हर गोविंद नु सिमरो श्री हर राय श्री हर कृष्ण ध्याई अज सिठै संत बजाए तेग बहादुर सिमरी है करण औने दयावे ताए सब ताई होना जी सहाय दसवें पातशाह गुरु गोविंद सिंह साहब जी महाराज अमृत के दाते सर्वस्त पिता शमशेर बहादुर सब थाई हुणा जी सहाय दसा ही पातशाहियां दे पावन पवित्र स्वरूप जग दी जोत हाजर नाजर साहेब श्री गुरु ग्रंथ साहब जी के पाठ दर्शन दीदार का त्यां तर खालसा साहेब बोलो जी सतगुरां दे पंज प्यारे चार साहिबजादियां चाली मुक्तियां समूह हाठियां जपियां तापियां सिंघां सिंघनियां चंगियां महापुरखां जिन्हां नाम जपिया वंड के छकिया देग चलाई तेग वाही दे के अंकित कीता तेरे भाणे नूं मिठा करके मन्निया तिन्हां प्यारिया सच्यारिया शहीद सिंह सिंघनियां दी पावन पवित्र कमाई दा त्यां तर खालसा साहिब बोलो जी आद श्री ननकाणा साहब तक लै करके सच खंड श्री हजूर साहब तक पंजां तख्तां सर्वत्र गुरद्वारिया डेरिया निशाना गुरतीर्थों धामों लंगरों सरोवरों जी का ध्यान तर खालसा साहिब बोलो जी प्रथमे सर्वत खालसा जी की अरदास है जी सर्वत खालसा जी को वाहिगुरु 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 नाम चेता चेतावन का सदका सर्व सुख होवे जहां जहां खालसा जी साज तहां तहां रचिया रियायत देग तेग पते बिरद की बैज पंथ की जीत श्री साहेब जी सहाए खालसा जी के बोल बाले बोलो जी वक्सो सतगुरु अपने सिखां नूं सिखी दान की स्थान रहत दान विसाह दान विवेक दान भरोसा दान दाना सिर दान नाम दान श्री अमृतसर साहिब जिया के दर्शनी इशनान चौकियां झंडे बुगे जुगो जुग अटल धर्म आ जाय कर खालसा साहिब बोलो जी आप जी के सिखा का मन नीमा मत उची मत पत के राखे आप अकाल पुरख वाहिगुरु सचे पातशाह जीओ हे निमाणिया दे मान गुरु नेताणिया दे तान गुरु गुरु गरीब निवाज तन तन साहिब श्री गुरु ग्रंथ साहिब जी सचे पातशाह जी हजूर आप जी के पावन पवित्र चरण कमलां पास अरदास बेनती है पातशाह जी आप जी की महान कृपा रहमत बख्शिश दा सदका पावन पवित्र स्थान गुरुद्वारा साहिब धर्म प्रकाश विखे महापुरखां ने अपार कृपा करके एतवार दा दिवस अमृत वेले दे अंदर सत संगत दा सुभागा समा बख्शिया होया पातशाह जी ऐसे सुभागे समय नूं मुख रखदिआं पातशाह जी अमृत वेले दे सजे दीवान सजे दीवाना दे अंदर पातशाह जी नित नीम दीआं बाणीआं दे पाठ होए उपरंत पातशाह जी रखे गए श्री अखंड पाठ साहिबां दे भोग पाए गए पातशाह जी जिन्हां दी सेवा आप जी दे दर घर दे सेवक पहले श्री अखंड पाठ साहिब भाई दलजीत सिंह तरसी वल्लों सतगुरां दी बख्शिश होईआं दातां दा शुकराना करदे होए पातशाह जी परवाती सुख शांति चढ़दी कला दे उपर थाई अरदास बेनती पिंड किला अटलगढ़ पातशाह जी मकेलियां तो सेवा हुई है दूसरे श्री अखंड पाठ साहिब भाई रणजीत सिंह वालों सतगुरां वालों पातशाह जी बख्शियां हुई दातां दा शुकराना करते हुए परिवार की सुख शांति चढ़दी कला दे उपर अरदास बेनती शहर तलवाड़ा तो पातशाह जी सेवा हुई है नाल लगमे पातशाह जी श्री सुखमी साहब जी के पाठ होए हैं जिस की सेवा आप जी के दर करते सेवक भाई हरविंदर सिंह ते बीबी गुरप्रीत कौर वालों अपने सपुत्र मनराज दीप सिंह के जन्मदिन की खुशी में शुकराने वजो ते परिवार की सुख शांति चढ़दी कला दे उपर थाईं अरदास बेनती पिंड बूबा हुशियारपुर तो पातशाह जी सेवा हुई है आप जी की कृपा पातशाह जी गुरबाणी संपूर्ण पढ़ के भोग पाए गए पातशाह जी पाठी सिंह को पाठ करदे सेवादारा को सेवा करदे
ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ਼ ਕਰਨਾ ਜੀ ਅੱਗੋਂ ਵਾਸਤੇ ਸਮਤ ਬਖਸ਼ਿਸ਼ ਕਰਨੀ ਪਾਤਸ਼ਾਹ ਜੀਓ। ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਪੈਸਾ ਕੇ ਪਹਿਨਾਇਆ, ਨਾਮ ਅੰਗੀਕਾਰ ਕਰਨੇ, ਸੇਵਕਾਂ ਦੇ ਲੋਕ ਪਰਲੋਕ ਪੜਦੇ ਗੱਜਣੇ, ਜੋ ਵੀ ਮਨੋਭਾਵਨਾ ਸੰਪੂਰਨ ਕਰਨੀਆਂ, ਚੜ੍ਹਦੀ ਕਲਾ ਬਖਸ਼ਣੀ ਪਾਤਸ਼ਾਹ ਜੀ ਮੇਰਾ ਪ੍ਰਯਤ ਰੱਖਣਾ। ਭੋਗਾਂ ਤੋਂ ਉਪਨਤ ਪਾਤਸ਼ਾਹ ਜੀ ਖੁੱਲੇ ਕੀਰਤਨ ਦੀਵਾਨ ਸਜੇ ਸਜੇ ਦੀਵਾਨਾਂ ਅੰਦਰ ਬੇਅੰਤ ਪੁਰ ਸਿੱਖਾਂ ਸੇਵਕਾਂ ਨੇ ਹਾਜ਼ਰੀਆਂ ਭਰੀਆਂ, ਉਪਨਤ ਮਹਾਂਪੁਰਖਾਂ ਨੇ ਅਪਾਰ ਕਿਰਪਾ ਕਰਕੇ ਅੰਮ੍ਰਿਤ ਬਾਣੀ ਕਥਾ ਕੀਰਤਨ ਪਾਵਨ ਪਵਿੱਤਰ ਉਪਦੇਸ਼ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਹੈ ਜੀ। ਪਾਵਨ ਪਵਿੱਤਰ ਉਪਦੇਸ਼ ਦਾ ਭਾਵ ਸਮੂਹ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ ਪਾਤਸ਼ਾਹ ਜੀ, ਉਹ ਬੇਅੰਤ ਸੰਗਤਾਂ ਨੇ ਦੂਰੋਂ ਨੇੜਿਓਂ ਚੜ ਕਰਕੇ ਆਪ ਜੀ ਦੇ ਸੋਹਣੇ ਚਰਨਾਂ ਦੀਆਂ ਹਾਜ਼ਰੀਆਂ ਭਰੀਆਂ ਨੇ, ਆਪ ਜੀ ਦੇ ਚਰਨਾਂ ਦੇ ਵਿੱਚ ਭੇਟਾਵਾਂ ਅਰਪਣ ਕੀਤੀਆਂ ਨੇ ਪਾਤਸ਼ਾਹ ਜੀ। ਉਹ ਸਭ ਦੀਆਂ ਹਾਜ਼ਰੀਆਂ ਭੇਟਾਵਾਂ ਆਪਣੇ ਚਰਨਾਂ ਚ ਮਨਜ਼ੂਰ ਕਰਨੀਆਂ ਜੀ, ਦਰੋਂ ਦਰੋਂ ਗੁਰਸਿੱਖੀ ਸਿਲਕ ਨਾਮ ਦਾਨ ਦੀ ਬਖਸ਼ਿਸ਼ ਕਰਨੀ ਪਾਤਸ਼ਾਹ ਜੀ ਮੇਰਾ ਪ੍ਰਯਾਤ ਰੱਖਣਾ ਜੀ। ਆਪ ਜੀ ਦੇ ਦਰ ਕਰਦੇ ਸੇਵਕਾਂ ਵੱਲੋਂ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਹਨ। ਬੀਬੀ ਰਜਵੰਤ ਕੌਰ ਅਤੇ ਭਾਈ ਗੁਰਵੇਦ ਸਿੰਘ ਵੱਲੋਂ ਬੱਚੇ ਦੀ ਦਾਤ ਦੀ ਬਖਸ਼ਿਸ਼ ਦੇ ਪ੍ਰਥਾਏ ਪਾਤਸ਼ਾਹ ਜੀ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਚੜ੍ਹਦੀ ਕਲਾ ਦੇ ਪ੍ਰਥਾਏ ਅਰਦਾਸ ਬੇਨਤੀ। ਐਤਵਾਰ ਦੇ ਦਿਵਸ ਤੇ ਪਾਤਸ਼ਾਹ ਜੀ ਸੰਪੂਰਨ ਦੇਵ ਦੀ ਸੇਵਾ ਕਰਾ ਕਰਕੇ ਅਰਦਾਸ ਬੇਨਤੀ ਕਰਾਉਂਦੇ ਹਨ। ਪਾਤਸ਼ਾਹ ਜੀ ਪਿੰਡ ਮਾੜੀ ਉਦੋ ਕੇ ਪੱਟੀ ਤਰਨ ਤਾਰਨ ਤੋਂ ਪਾਤਸ਼ਾਹ ਜੀ USA ਤੋਂ ਸੇਵਾ ਹੋਈ। ਬੀਬੀ ਦਲਜੀਤ ਕੌਰ ਵੱਲੋਂ ਸੰਤ ਮਹਾਰਾਜਿਆਂ ਦੀ ਤੰਦਰੁਸਤੀ ਦੇ ਪ੍ਰਥਾਏ ਪਾਤਸ਼ਾਹ ਜੀ ਕੱਤੀ ਪਾਠ ਸ੍ਰੀ ਸੁਖਮਣੀ ਸਾਹਿਬ ਜੀ ਦੇ ਕਰਾ ਕਰਕੇ ਦੇਵ ਦੀ ਸੇਵਾ ਕਰਾ ਕਰਕੇ ਅਰਦਾਸ ਬੇਨਤੀ ਕਰਾਉਂਦੇ ਹਨ ਪਿੰਡ ਨਸ਼ਹਿਰਾ ਪੱਤਣ ਤੋਂ। ਭਾਈ ਜਤਿੰਦਰ ਸਿੰਘ ਵੱਲੋਂ ਆਪਣੇ ਸਿਮਰਤ ਵਾਸੀ ਪਿਤਾ ਨਿਰਮਲ ਸਿੰਘ ਦੀ ਯਾਦ ਵਿੱਚ ਇਮਾਰਤ ਲਈ ਸੇਵਾ ਪਾਤਸ਼ਾਹ ਜੀ ਪਿੰਡ ਤੱਗੜ ਖੁਰਦ ਤੋਂ। ਭਾਈ ਪਰਮਿੰਦਰ ਸਿੰਘ ਵੱਲੋਂ ਆਪਣੇ ਪੁੱਤਰ ਤਰਨਪ੍ਰੀਤ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸੁਕਰਾਨੇ ਵਜੋਂ ਦੇਵ ਦੀ ਸੇਵਾ ਕਰਾ ਕੇ ਅਰਦਾਸ ਬੇਨਤੀ ਕਰਾਉਂਦੇ ਹਨ ਪਿੰਡ ਨਾਨੋਵਾਲ ਤੋਂ। ਭਾਈ ਅਮਰਜੀਤ ਸਿੰਘ ਸਪੁੱਤਰ ਤਰਜਿੰਦਰ ਸਿੰਘ ਵੱਲੋਂ ਵਿਦੇਸ਼ ਕੈਨੇਡਾ ਵਿੱਚ ਪੱਕੇ ਹੋਣ ਲਈ ਅਰਦਾਸ ਬੇਨਤੀ ਪਾਤਸ਼ਾਹ ਜੀ ਦੇਗ ਦੀ ਸੇਵਾ ਕਰਾ ਕੇ ਅਰਦਾਸ ਬੇਨਤੀ ਕਰਾਉਂਦੇ ਹਨ ਸਹਿਰ ਦਸੂਹਾ ਤੋਂ। ਭਾਈ ਗੁਰਪਾਲ ਸਿੰਘ ਵੱਲੋਂ ਵਿਦੇਸ਼ UK ਵਿੱਚ ਕਾਰੋਬਾਰ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਬੇਨਤੀ ਦੇਗ ਦੀ ਸੇਵਾ ਕਰਾ ਕੇ ਅਰਦਾਸ ਬੇਨਤੀ ਕਰਾਉਂਦੇ ਹਨ ਪਿੰਡ ਹਜਾਤ ਨਗਰ ਤੋਂ। ਜਥੇਦਾਰ ਮਲਕੀਤ ਸਿੰਘ ਵੱਲੋਂ ਆਪਣੇ ਸਪੁੱਤਰ ਮਨਜੀਤ ਸਿੰਘ ਦੇ ਕਸ਼ਟਾਂ ਦੀ ਨਿਵਿਰਤੀ ਦੇ ਪ੍ਰਥਾਏ ਪਾਤਸ਼ਾਹ ਜੀ ਅਤੇ ਅਵਤਾਰ ਸਿੰਘ ਦੇ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੇ ਲਈ ਅਰਦਾਸ ਬੇਨਤੀ ਦੇਵ ਦੀ ਸੇਵਾ ਕਰਾ ਕੇ ਅਰਦਾਸ ਬੇਨਤੀ ਕਰਾਉਂਦੇ ਹਨ ਪਿੰਡ ਮੱਝਪੁਰ ਤੋਂ। ਭਾਈ ਗੁਰਜੀਤ ਪਾਲ ਸਿੰਘ ਵੱਲੋਂ ਆਪਣੀ ਸਪੁੱਤਰੀ ਨਵਦੀਪ ਕੌਰ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸੁਕਰਾਨੇ ਵਜੋਂ ਪਾਤਸ਼ਾਹ ਜੀ ਉਹ ਦੇਵ ਦੀ ਸੇਵਾ ਕਰਾ ਕਰਕੇ ਅਰਦਾਸ ਬੇਨਤੀ ਕਰਾਉਂਦੇ ਹਨ ਪਿੰਡ ਨਸ਼ਹਿਰਾ ਨਾਰਗੁੰਦਾ ਤੋਂ। ਬੀਬੀ ਸਿਮਰਨਜੀਤ ਕੌਰ ਵੱਲੋਂ ਸਮੂਹ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੇ ਪ੍ਰਥਾਏ ਅਰਦਾਸ ਬੇਨਤੀ ਦੇਵ ਦੀ ਸੇਵਾ ਕਰਾਉਂਦੇ ਹਨ ਪਿੰਡ ਕੌਲਪੁਰ ਕਲਾਂ ਤੋਂ ਪਾਤਸ਼ਾਹ ਜੀ। ਬੀਬੀ ਬਲਬੀਰ ਕੌਰ ਅਤੇ ਭਾਈ ਜੰਡੈਲ ਸਿੰਘ ਵੱਲੋਂ ਪਾਤਸ਼ਾਹ ਜੀ ਆਪਣੇ ਘਰ ਪੋਥੀਆਂ ਤੋਂ ਸਹਿਜ ਪਾਠ ਦੇ ਸੰਪੂਰਨ ਤਾਈ ਭੋਗ ਦੀ ਅਰਦਾਸ ਆਪ ਜੀ ਦੇ ਚਰਨਾਂ ਦੇ ਵਿੱਚ ਦੇਵਤੀ ਸੇਵਾ ਕਰਾ ਕਰਕੇ ਕਰਾਉਂਦੇ ਹਨ ਪਿੰਡ ਮਤਾਪੁਰ ਤੋਂ ਪਾਤਸ਼ਾਹ ਜੀ। ਕਿਰਪਾ ਕਰਨੀ ਸੇਵਕਾਂ ਦੀ ਅਰਦਾਸ ਆਪਣੇ ਚਰਨਾਂ ਚ ਮਨਜ਼ੂਰ ਕਰਨੀ ਆ, ਜੋ ਵੀ ਮਨੋਭਾਵਨਾ ਸੰਪੂਰਨ ਕਰਨੀ ਆ, ਚੜ੍ਹਦੀ ਕਲਾ ਬਖਸ਼ਣੀ ਪਾਤਸ਼ਾਹ ਜੀ। ਆਪ ਜੀ ਕੇ ਹਜ਼ੂਰ ਕੜਾਹ ਪ੍ਰਸਾਦੀ ਦੇਖ ਸਕ ਕਰਕੇ ਹਾਜ਼ਰ ਹੋਈ ਹੈ, ਗੁਰੂ ਕੇ ਲੰਗਰ ਭੰਡਾਰੇ ਸਜ ਕਰਕੇ ਹਾਜ਼ਰ ਹੋਏ ਹਨ। ਕਰੀ ਪਾਤਸ਼ਾਹ ਸੋਚ ਪਵਿੱਤਰਾ ਹੁਣ ਲਾਭੋ ਭੋਗ ਹਰ ਰਾਏ, ਆਪ ਜੀ ਕੋ ਭੋਗ ਲੱਗੇ ਭੋਗ ਲੱਗੇ ਅਸੀਤ ਪ੍ਰਸਾਦ ਸੰਗਤ ਵਰਤੇ, ਗੁਰੂ ਕੇ ਲੰਗਰ ਭੰਡਾਰੇ ਤੁਟ ਬਰਤਨ ਚੜ੍ਹਦੀ ਕਲਾ ਕਰੋ ਪਾਤਸ਼ਾਹ ਜੀ। ਕਿਰਪਾ ਕਰੋ ਨਿਹਾਲ ਤਈਆਂ ਦੇ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲੋ ਨਿਹਾਲ ਕਰੋ ਜੀ। ਸਹੀ ਗੁਰਮੁਖ ਪਿਆਰੇ ਮਿਲੋ, ਜਿਹੜਾ ਮਿਲੇ ਆਪ ਜੀ ਦਾ ਨਾਮ ਚੇਤਾ ਆਵੇ ਤਨ, ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਰਠ ਮਹਲਾ ਪੰਜਵਾ, ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੁੱਖ ਮਿਟਾਇਆ, ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ,
ਗੁਰ ਸਿਮਰ ਗੁਰ ਸਤਿਗੁਰ ਯਤਨਾ ਸਗਲਾ ਦੂਤ ਮਿਟਾਇਆ ਤਾਪ ਰੋਗ ਗਈ ਗੁਰਬਚਨੀ ਮਨ ਇੱਛੇ ਫਲ ਪਾਇਆ ਮੇਰਾ ਗੁਰ ਪੂਰਾ ਸੁਖ ਦਾਤਾ ਕਰਨ ਕਾਰਨ ਸਮਰੱਥ ਸੁਆਮੀ ਪੂਰਨ ਪੁਰਖ ਵਿਧਾਤਾ ਰਹਾਉ ਆਨੰਦ ਬਿਨੋਦ ਗਲ ਗੁਣ ਗਾਵਹੁ ਗੁਰ ਨਾਨਕ ਭਾਈ ਦਇਆਲਾ ਜੈ ਜੈਕਾਰ ਭਈ ਜਗ ਪੀਤਰ ਹੋਆ ਪਾਰ ਬ੍ਰਹਮ ਰਖਵਾਲਾ ਆਨੰਦ ਬਨੋਦ ਮੰਗਲ ਗੁਣ ਗਾਵਹੁ ਗੁਰ ਨਾਨਕ ਭਾਈ ਦਇਆਲਾ ਜੈ ਜੈਕਾਰ ਭਈ ਜਗ ਪੀਤਰ ਹੋਆ ਪਾਰ ਬ੍ਰਹਮ ਰਖਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।